जासी देख रहे तुसी, मैं केपी सिंह तुहाड़ा स्वागत करदा। शाहीन बाग 67वां दिन उत्थे धरना प्रदर्शन दा, ते उत्थे कोई भी जिहड़ा सियासी आगू सत्ता धिर दा उह नहीं पहुंचा हजे तक, पर सुप्रीम कोर्ट ने जिहड़े वार्ताकार उत्थे नियुक्त कीते आ उह उत्थे पहुंच के उन्होंने गलबात की, ते गलबात दे विचाले इह भी कह दिता गया कि मीडिया की मौजूदगी विच कोई गलबात नहीं होवेगी, मीडिया कृपा करके बाहर चला जाए। इस ते उत्थे नारेबाजी भी हुई, उत्थे सवाल भी चुके गए कि मीडिया की मौजूदगी इत्थे चाहीदी है। इन्हां सारे सवालों के विचाले सवाल एको ही बाकी रह जाता है, गलबात अगे भी तुरेगी पर सवाल एको बाकी है, किसनू राह देवेगा शाहीन बाग। अभी बहस क्यों कर रहे हैं टू द पॉइंट, वे तुम पॉइंट टू पॉइंट फटाफट दस दिए। शाहीन बाग धरने के 67वें दिन गलबात लई वफद की एंट्री होंदी है, सुप्रीम कोर्ट नियुक्त वार्ताकार संजय हेगड़े ते साधना रामचंद्रन उत्थे पहुँचते हैं, ते इस तो बाद जिहड़े तीजे वार्ताकार वह भी पहुँचते हैं, पर इन्हां तो बाद पहुँचते हैं। वकील संजय हेगड़े ने सुप्रीम कोर्ट का आदेश पढ़ के सुनाया। वार्ताकारा ने मीडिया ने पंडाल चो बाहर जाने की अपील की, मीडिया की मौजूदगी में गलबात नहीं होगी, बाद में जानकारी दे दी जाएगी, ये वार्ताकारा ने कहा। मीडिया की मौजूदगी प्रदर्शनकारियों ने जरूरी दसिया। दो तस्वीरों का आगाज़ करा कि अज की इस चर्चा का, ये दो तस्वीर दिल्ली की दो तस्वीरों में कि गलबात हुई है उसनों समझना बहुत जरूरी हैगा। शाहीन बाग में वार्ताकार पहुंचे जिते अमित शाह नहीं पहुंचे, जिते बार बार मांग की जा रही है। दूजी तस्वीर है शाह नाल केजरीवाल की वार्ता। ये दो तस्वीर अपने आप जुड़दिया भी ने, अपने आप नहीं भी जुड़दिया, इस करके जुड़दिया ने कि इतने शाहीन बाग के जे अमित शाह पहुँच जाते तो शाहीन बाग का धरना हूँ तक मुक्य हों, इलैक्शन तो पहला पहला जो केजरीवाल साहब वार बार कहते हैं अमित शाह सब कुछ कर सकते हैं। उस अमित शाह दे नाल अरविंद केजरीवाल मुख्यमंत्री बन तो बाद पहली मुलाकात करते, इस मुलाकात में शिष्टाचार दसा जाएगा, तो शिष्टाचार दसना भी जरूरी है, पर इतने शिष्टाचार हो नहीं सकता कि ये देश तो बाहर के बछिंदे है, कि इन्हां नाल गलबात हो नहीं सकती, कि ये गैर संवैधानिक गल करते पे है, ये सवाल भी अपने आप में बहुत महत्वपूर्ण है। दो तस्वीर अपने आप जुड़दिया भी ने ते नहीं भी जुड़दिया, इन्हां तस्वीरों भी समझना पवेगा दो तस्वीर कहदियां की हैगियां। वड्डा सवाल एक ही पूछा जाएगा कि दिल्ली का शाहीन बाग सियासत दा राह बदलेगा, इस सवाल पर ही चर्चा करेंगे। पैनल साडा मौजूद है, उन्हें तुहाडा तारुफ करा रहा भारतीय जनता पार्टी के बुलारे हरजीत सिंह भुल्लर, उन्होंने आना सीगा वार बार फोन करने के बावजूद वो इतने नहीं पहुँचे, जे आ जाएंगे तो उन्होंने भी स्वागत कर दिया जाएगा, पर फिर फिलहाल संवाद तो आउट है, जिवें बीजेपी संवाद तो शाहीन बाग तो आउट है। तो राजीव गदारा साहब स्वराज इंडिया तो ने, राजीव गदारा साहब नाल वकील भी ने, इस करके उन्होंने सद्या। गदारा साहब थोड़ा बहुत स्वागत है। कमलजीत सिंह CPIML के बुलारे ने, कमलजीत सिंह थोड़ा बहुत स्वागत है। डॉक्टर पहला गर्ग एक्टिविस्ट के तौर पर विचरते हैं, डॉक्टर गर्ग थोड़ा बहुत स्वागत है। सब तो पहला सवाल तुम्हें करना चाहता, डॉक्टर गर्ग जी ने दो तस्वीर मैंने दिखाई, दो तस्वीरों के विचाले तुम्हें कुछ समझ आया, ये तस्वीर आपस जुड़ दी जो मैं बेमतलब दिखा दी? नहीं नहीं नहीं, ये बड़ा मतलब है इन्हों का। देखो केजरीवाल ने दिल्ली के जो चोन सारी लड़ी वो शाहीन बाग का तो उन्हें मतलब अवॉइड ही करे सारा सिस्टम, तो दूजी गल उन्हें क्योंकि उन्हें हिंदू वोटर को खुश रखना से, उन्होंने पता मुसलमान वोटर ने तो सू वोट पाया, उन्हें भी कम्युनल लैवल के उत्ते किसी ना किसी लैवल से पब्लिकली ना कार्ड खेलिया, पर यह कार्ड खेले है। तो हूँ उन्हें जितन सारे कहा भी मैं प्राइम मिनिस्टर नाल रल के गल करनी है, प्राइम मिनिस्टर मेरे नाल रले तो असी दिल्ली का विकास करना है। वो शाहीन बाग च ना गया, वो दिल्ली का मुख्यमंत्री है। पहले तो उन्हें चलो कहा भी मेरे को जी पुलिस नहीं है, मेरे को मैं वो जरा CA है, NRC है, NPR है, वो मेरा तो कोई रोल नहीं है। पर मेरा एक सवाल है भी जे सड़क के उत्ते कोई बंदा गिर जाता है, दूजा बंदा चाहे वह डॉक्टर भी ना हो, चाहे उन्हें उन्होंने गिरया भी नहीं, उन्हें कुछ नहीं कराया, फिर भी वो मर भी गया मान लो, तो भी वो दो मिनट अफसोस करने वास्ते तो खड़ा है ना भी यार माड़ी गल हुई। एक मिनट गल साहब, PCR कृपा करके दो तस्वीर जरूर विंडो दे दिखाते रहो। हाँ जी डॉक्टर, तो भी जब केजरीवाल ना जितन तो पहला ना जितन तो बाद शाहीन बाग उन्हें राइट ऑफ ही कर रखे है, तो कितने ना कितने केजरीवाल उस एजेंडे जिदे बारे मोहन भगत जी उन्होंने कहा RSS के बंद ने कि जी कोई जरूरी नहीं भी असी BJP के नाल ही हाँ, तो असी किसी होर नाल भी जा सकते हैं। तो उस तो मैं ऐ लगता है कि देश की एक पासे पोलराइजेशन की कोई सॉफ्ट हिंदू तवा कोई हार्ड हिंदू तवा दी है, दूजे पासे जिहड़ा शाहीन बाग है वो एक डेमोक्रेटिक मूवमेंट का एक नवे आगाज़ का कि जिद वूमेन। मैं डॉक्टर करके इस करके सवाल पूछा है, हाँ जी अदालत के नुमाइंदे उत्थे पहुँचते हैं, लोगों के क्यों नहीं पहुँचते? मैं इस पर आना पहली गल भी वो एक यही कारण है जो मैं जवाब दे रहा भी वह एक डेमोक्रेटिक मूवमेंट का एक जिन्हिया परदा नशीन औरतं से बुरका नशीन औरतं से अगे आ के बड़ी इंटैलीजेंटली बड़ी रैशनली गल कर दियां ने, ते उस तो अगे जिहड़ा हैगा वो सारे हिंदुस्तान च जा रहा, चेन्नई एडा वड्डा कल होया कि जी ये तुसी रेजोल्यूशन पास करो, कई स्टेट असैम्बलियां ने करिया,
स्टूडेंट लीडरशिप अगे आ रही है, किसान अगे आ रहे हैं, बहुत कुछ हो रहा है। एक देश के नवी तौर तरीका डेमोक्रेसी जी सा बहुत पिछे चली गई थी उन्होंने होर तकड़ा करने वास्ते वो अगले स्टैप से जाने वास्ते लोग उठे ने। ये जी अदालत के नुमाइंदे गए ने, पर मेरा एक इतराज हैगा अदालत के नुमाइंदे उत्थे ये कह रहे हैं कि तुसी शहीन बाग का रस्ता जिहड़ा लोगों का लोगों को, क्योंकि सुप्रीम कोर्ट ने कहा भी कितनी देर तुसी रस्ता रोक सकते हो, पर सुप्रीम कोर्ट ने यह नहीं कहा भी कश्मीर कितनी देर तुसी बंद रखोगे इंटरनेट। सुप्रीम कोर्ट ने यह नहीं कहा कि तुसी प्राइम मिनिस्टर हो, तुसी होम मिनिस्टर हो, तो वो लोग रो रहे हैं, उनकी बच्ची उत्थे मर जाती है, औरतां भुखियां बैठिया ने, तो तुसी क्यों नहीं जाके उन्हें पुछते भाई भी थोड़ा की गल है, ਤੁਸੀਂ ਜਾਂਦੇ ਹੀ ਨਹੀਂ, ਉਹਨੇ ਕਿਹੜੀ ਮੰਗ ਹੈ? ਨਹੀਂ ਤੁਹਾਡਾ ਸਵਾਲ ਹੈ ਕਿ ਕੋਰਟ ਨੂੰ ਇਸ ਤਰ੍ਹਾਂ ਇੰਟਰਵੀਨ ਨਹੀਂ ਕਰਨਾ ਚਾਹੀਦਾ? ਨਹੀਂ ਨਹੀਂ, ਕਰਿਆ ਕੋਰਟ ਨੇ ਆਪਣੇ ਲੈਵਲ 'ਤੇ ਜੋ ਵੀ, ਮੈਂ ਉਹਨੂੰ ਹੀ ਉਹਨੂੰ ਮੈਂ ਕੋਈ ਮਾੜੀ ਗੱਲ ਨਹੀਂ ਕਹਿੰਦਾ, ਪਰ ਮੈਂ ਇਹ ਕਹਿਣਾ ਵੀ ਕੋਰਟ ਨੇ ਜਿਹੜਾ ਇੰਟਰਵੀਨ ਕਰਿਆ ਹੈ ਉਹਦੇ ਵਿੱਚ ਕਿਤੇ ਨਾ ਕਿਤੇ ਇਹ ਹੈ, ਅਤੇ ਨਾਲ ਇਹ ਵੀ ਕਹਿ ਤਾ ਵੀ ਜੇ ਇਹ ਆਪਸ 'ਚ ਦੋ ਤਰੀ ਗੱਲਬਾਤ ਰਾਹੀਂ ਹੱਲ ਨਾ ਹੋਇਆ, ਮੈਂ ਇੱਕ ਲਾਈਨ 'ਚ ਖਤਮ ਕਰਾਂਗਾ ਆਪਦੀ ਗੱਲ, ਤਾਂ ਅਸੀਂ 24 ਤਰੀਕ ਨੂੰ ਇਹ ਕਹਿ ਦੇਣਾ ਵੀ ਤੁਸੀਂ ਸਰਕਾਰ ਜੋ ਮਰਜ਼ੀ ਕਰੇ, ਸਰਕਾਰ ਕਰੇ। कोशिश करी है उल्ट कोर्ट को एक वड्डा साधन यह है कि उत्थे किन्नियां पटीशनां पईआं ने ते उन्हां दा फैसला करदे कानून दे मुताबिक, कानून दे मुताबिक फैसला तां इह सवाल बड़ा महत्वपूर्ण पर कोर्ट ने इस मामले विच वी दलील दित्ती सी। गुदारा साहब तुहानूं याद होगा कोर्ट ने कहा सीगा पहलां इह रस्ते आ सानूं ਉਹ ਖੋਲ੍ਹਣੇ ਪੈਣਗੇ, ਉਸ ਤੋਂ ਬਾਅਦ ਹੀ ਗੱਲਬਾਤ ਅੱਗੇ ਵੱਧ ਸਕਦੀ ਹੈ, ਹਿੰਸਾ ਰੋਕਣੀ ਪਵੇਗੀ। ਗੁਰਦਾਰਾ ਸਾਹਿਬ, ਸੁਪਰੀਮ ਕੋਰਟ ਦੀ ਭੂਮਿਕਾ 'ਤੇ ਕੋਈ ਕਿੰਤੂ ਕੀਤਾ ਜਾ ਸਕਦਾ? ਸੁਪਰੀਮ ਕੋਰਟ ਦੇ ਕਈ ਮਾਮਲਿਆਂ ਦੇ ਵਿੱਚ ਕਈ ਵਾਰ ਸਵਾਲ ਉੱਠਦੇ ਨੇ, ਉੱਠ ਸਕਦੇ ਨੇ। ਇਹ ਕਹਿ ਦੇਣਾ ਕਿ ਸੁਪਰੀਮ ਕੋਰਟ ਬਾਰੇ ਗੱਲ ਨਹੀਂ ਹੋਣੀ ਚਾਹੀਦੀ, ਸਵਾਲ ਨਹੀਂ ਉੱਠਣੇ ਚਾਹੀਦੇ, ਇਹ ਤਾਂ ਠੀਕ ਨਹੀਂ ਹੋਏਗਾ। ਇਸ ਮੁੱਦੇ ਦੀ ਗੱਲ ਕਰੀਏ ਤਾਂ ਇਸ ਮੁੱਦੇ ਦੇ ਵਿੱਚ ਕੁਝ ਵਿਅਕਤੀ ਸੁਪਰੀਮ ਕੋਰਟ ਆਏ, ਇਹ ਪਟੀਸ਼ਨ ਲੈ ਕੇ ਆਏ ਕਿ ਇਹ ਧਰਨਾ ਖਤਮ ਕਰਾਇਆ ਜਾਵੇ, ਸਰਕਾਰ ਨਹੀਂ ਕਰ ਰਹੀ। ਸੁਪਰੀਮ ਕੋਰਟ ਨੇ ਕਿਹਾ ਕਿ ਲੋਕਾਂ ਦਾ ਪ੍ਰੋਟੈਸਟ ਕਰਨ ਦਾ ਅਧਿਕਾਰ ਹੈ, ਨਾਲ ਇਹ ਵੀ ਕਿਹਾ ਕਿ ਜੇ ਸੜਕਾਂ ਰੋਕੀਆਂ ਜਾਣਗੀਆਂ ਤਾਂ ਦੂਜੀ ਧਿਰ ਵੀ ਸੜਕਾਂ ਰੋਕ ਲਏਗੀ, ਕਿਤੇ ਵੀ ਪੂਰੇ ਦੇਸ਼ ਦੇ ਵਿੱਚ ਇਸ ਤਰ੍ਹਾਂ ਹੋਏਗਾ ਤਾਂ ਫਿਰ ਕਿਵੇਂ ਚੱਲੇਗਾ। ਇਸ ਤਰ੍ਹਾਂ ਇੱਕ ਸਵਾਲ ਉਠਾ ਕੇ ਉਹਨਾਂ ਨੇ ਇੰਟਰਲੋਕਿਊਟਰ ਦੋ ਬੰਦੇ ਅਪੁਆਇੰਟ ਕਰਤੇ। ਉਹਦੇ 'ਚ ਬਿਹਤਰ ਗੱਲ ਮੈਨੂੰ ਲੱਗਦੀ, ਇੱਕ ਨੂੰ ਮੈਂ ਜਾਣਦਾ, ਦੂਜੇ ਬਾਰੇ ਮੈਨੂੰ ਪਤਾ ਨਹੀਂ। ਸੰਜੇ ਹੇਗੜੇ NTCA ਅੰਦੋਲਨ ਦੇ ਵਿੱਚ ਲਗਾਤਾਰ ਸਕ੍ਰਿਆ ਰਹੇ ਨੇ, ਕਾਫੀ ਥਾਂ 'ਤੇ ਬੋਲਦੇ ਰਹੇ ਨੇ। ਦਿੱਲੀ ਦੇ ਵਿੱਚ ਇੱਕ ਥਾਂ ਬੋਲਣ ਗਏ ਸੀ, ਇੱਥੇ ਲਗਾਤਾਰ ਕਿਸੇ ਕਾਲਜ ਦੇ ਵਿੱਚ, ਯੂਨੀਵਰਸਿਟੀ ਦੇ ਵਿੱਚ ਲਗਾਤਾਰ RSS ਦੇ ਬੰਦੇ, ABP ਦੇ ਬੰਦੇ ਲਗਾਤਾਰ ਉਹਨਾਂ ਦੇ ਖਿਲਾਫ ਨਾਰੇ ਲਾਉਂਦੇ ਰਹੇ। ਇਸ ਤਰ੍ਹਾਂ ਦੇ ਉਹਨਾਂ ਦੀ ਉਹ ਹੈ। ਹੁਣ ਇਹ ਕਹਿ ਦੇਣਾ ਕਿ ਤੁਸੀਂ ਜਾਏ ਗੱਲ ਕਰੋ, ਗੱਲ ਕਰਕੇ ਕੋਈ ਰਸਤਾ ਕੱਢ ਲਓ, ਹੁਣ ਲੋਕਾਂ ਨੂੰ ਇਹ ਅਧਿਕਾਰ ਹੈ ਕਿ ਉਹ ਕਹਿ ਦੇਣ ਇਹਨਾਂ ਦੋਵਾਂ ਨੂੰ ਜਾ ਕੇ ਵੀ ਅਸੀਂ ਤੁਹਾਡੀ ਗੱਲ ਨਹੀਂ ਸੁਣਨੀ। ਲੋਕਾਂ ਨੂੰ ਇਹ ਵੀ ਅਧਿਕਾਰ ਹੈ ਕਿ ਉਹ ਤੁਹਾਡੇ, ਜੇ ਤੁਹਾਡਾ ਕੋਈ ਸੁਝਾਅ ਹੈ ਤਾਂ ਉਹ ਦੱਸੋ, ਪਰ ਸਾਡਾ ਇਹ ਕਹਿਣਾ ਉਹ ਲੈ ਕੇ ਕੋਰਟ ਨੂੰ ਦੱਸ ਦੇਣਗੇ, ਇੰਨਾ ਹੀ ਉਹਨਾਂ ਦਾ ਕੰਮ ਹੈ। ਪਰ ਇੱਕ ਵਿਚਾਰ ਕਰਕੇ ਇਹ ਸਿਰਫ ਉਹ ਨਹੀਂ ਕਰਨਗੇ, ਇਹ ਸ਼ਾਹੀਨ ਬਾਗ ਦੇ ਵਿੱਚ ਬੈਠੇ ਹੋਏ ਲੋਕ ਵੀ ਕਹਿ ਰਹੇ ਨੇ ਕਿ ਸਾਡੇ ਨਾਲ ਗੱਲ ਕੀਤੀ ਜਾਵੇ, ਸੁਣੀ ਜਾਵੇ। ਕੋਰਟ ਨੇ ਉਹ ਕਿਹਾ ਵੀ ਗੱਲ ਕੀਤੀ ਜਾਵੇ, ਉਹਨਾਂ ਦਾ ਪੱਖ ਆ ਜਾਵੇ, ਅਦਰਵਾਈਜ਼ ਉਦਣ 'ਚ ਕੋਰਟ ਦੇ ਵਿੱਚ ਉਹਨਾਂ ਦਾ ਪੱਖ ਹੀ ਨਹੀਂ ਆਉਂਦਾ। ਹੋ ਸਕਦਾ ਹੁਣ ਜ਼ਿਆਦਾ ਰੀਜ਼ਨੇਬਲ ਗੱਲ ਆਵੇ ਤੇ ਕੋਰਟ ਨੂੰ ਇਨਵੀਟ ਕਰ ਦਿੱਤਾ ਜਾਵੇ। ਜੇ ਤੁਸੀਂ ਦਿੱਲੀ ਘੁੰਮੇ ਹੋ ਤਾਂ ਕਲਿੰਦੀ ਕੁੰਜ ਰੋਡ ਆ ਜਿਹੜਾ ਉਹ ਬੰਦ ਪਿਆ ਬਹੁਤ ਦੇਰ ਤੋਂ, ਲੋਕਾਂ ਨੂੰ ਬੜੀਆਂ ਮੁਸ਼ਕਲਾਂ ਆ ਰਹੀਆਂ। ਸਵਾਲ ਇਹ ਹੈਗਾ ਕਿ ਉਹ ਰਸਤਾ ਬੰਦ ਕਰਨਾ ਗੈਰ ਸੰਵਿਧਾਨਕ ਹੈ? ਸਰ ਉਹ ਇੰਟਰਲੋਕੇਟਰ ਦੇ ਜਾਣ ਦਾ ਇੱਕ ਹੋਰ ਵੀ ਮਤਲਬ ਹੈ। ਹਾਂ, ਇਹ ਵੀ ਤੁਸੀਂ ਵੇਖਿਆ ਹੈ ਲਗਾਤਾਰ ਵੀਡੀਓ TV 'ਤੇ ਖਬਰਾਂ ਆਉਂਦੀਆਂ ਰਹੀਆਂ ਨੇ, ਪੂਰੇ ਡਿਟੇਲ ਆਉਂਦਾ ਰਿਹਾ ਕਿ ਕਿਹੜੇ ਕਿਹੜੇ ਰਸਤੇ ਪੁਲਿਸ ਨੇ ਅਨਾਵਸ਼ਕ ਰੂਪ ਨਾਲ ਬੰਦ ਕਰ ਰੱਖੇ ਨੇ। ਜਦੋਂ ਇਹ ਜੀ ਇੰਟਰਲੋਕੇਟਰ ਗਏ ਨੇ, ਜੇ ਆ ਕੇ ਇਹ ਵੀ ਕਹਿ ਸਕਦੇ ਨੇ ਕਿ ਦੇਖੋ ਜੀ ਆਹ ਇੰਨੇ ਰਸਤੇ ਇਹਨਾਂ ਨੇ ਬੰਦ ਕਰ ਰੱਖੇ ਨੇ, ਜੇ ਆਹ ਰਸਤੇ ਖੋਲ੍ਹ ਦਿੱਤੇ ਜਾਣ ਤਾਂ ਸਾਰਾ ਜਿਹੜਾ ਰੋਲਾ ਹੈ ਰਾਹ ਬੰਦ ਵਾਲਾ। ਇਹਦਾ ਮਤਲਬ ਤੁਸੀਂ ਇਹ ਕਹਿਣਾ ਚਾਹੁੰਦੇ ਦਿੱਲੀ ਤੇ UP ਪੁਲਿਸ ਨੇ ਜਿਹੜੀ ਬੈਰੀਕੇਡਿੰਗ ਕੀਤੀ ਹੈ ਉਹਨਾਂ ਤੇ ਸਵਾਲ ਖੜੇ ਹੋਣੇ ਚਾਹੀਦੇ, ਬਿਲਕੁਲ ਹੋਣੇ ਚਾਹੀਦੇ। ਚਲੋ ਇੱਕ ਛੋਟਾ ਬ੍ਰੇਕ ਲਵਾਂਗੇ, ਫਿਰ ਤੋਂ ਵਾਪਸ ਆਵਾਂਗੇ। BJP ਦੇ ਬੁਲਾਰੇ ਨਹੀਂ ਹੈਗੇ ਜਿਨ੍ਹਾਂ ਨੂੰ ਅਸੀਂ ਸਵਾਲ ਜਵਾਬ ਕਰਨੇ ਸੀ, ਕਿਉਂਕਿ ਸੰਵਾਦ ਉਹਨਾਂ ਨੇ ਸ਼ੁਰੂ ਕਰਨਾ ਸੀ, ਸੰਵਾਦ ਉਹ ਕਰ ਨਹੀਂ ਰਹੇ ਤੇ ਉਹਨਾਂ ਤੇ ਸਵਾਲ ਹੈਗੇ ਆ। ਪਰ ਜਦੋਂ ਹੁਣ ਇਹ ਵਾਰਤਾਕਾਰ ਉੱਥੇ 3 ਪਹੁੰਚੇ ਹੈਗੇ ਆ, ਇਹਨਾਂ ਵਾਰਤਾਕਾਰਾਂ ਦੇ ਨਾਲ ਕੀ ਕੁਝ ਨਿਕਲੇਗਾ, ਕਿਹੜਾ ਰਾਹ ਦੇਵੇਗਾ ਸ਼ਹੀਨ ਬਾਗ ਤੇ ਕਿਸ ਨੂੰ ਦੇਵੇਗਾ, ਇਹ ਸਵਾਲ ਬਾਕੀ ਆ। ਬ੍ਰੇਕ ਤੋਂ ਵਾਪਸ ਆ ਕੇ ਫਿਰ ਪੁੱਛੂੰਗਾ ਜ਼ਰੂਰ। ਸਵਾਲ ਇੱਕ ਬੱਚਿਆਂ, ਸਵਾਲ ਅਸੀਂ ਇਹ ਪੁੱਛ ਰਹੇ ਹਾਂ ਕਿ ਦਿੱਲੀ ਦਾ ਸ਼ਹੀਨ ਬਾਗ ਸਿਆਸਤ ਦਾ ਰਾਹ ਬਦਲੇਗਾ। ਕਮਲਜੀਤ ਸਿੰਘ, ਇਸ ਗੱਲਬਾਤ ਨੂੰ ਤੁਸੀਂ ਕਿਸ ਨਜ਼ਰੀਏ ਨਾਲ ਦੇਖਦੇ ਹੋ? ਇਸ ਗੱਲਬਾਤ ਨਾਲ ਕੋਈ ਰਾਹ ਨਿਕਲ ਸਕਦਾ? ਦੇਖੋ, ਮੈਨੂੰ ਇਹ ਲੱਗਦਾ ਕਿ ਸਭ ਤੋਂ ਪਹਿਲਾਂ ਮੇਰਾ ਕਮੈਂਟ ਇਹ ਹੈ ਕਿ ਸਵਾਲ ਗੰਦਮ ਜਵਾਬ ਚਨਾ। ਹਾਂ, ਸਵਾਲ ਇਹ ਸੀ ਕਿ CA NRC ਜਿਹਦੇ 'ਤੇ ਪ੍ਰੋਟੈਸਟ ਹੋ ਰਿਹਾ ਉਹਦੇ 'ਤੇ ਕੀ ਗੱਲ ਹੋਣੀ ਹੈ। ਗੱਲਬਾਤ ਹੋ ਰਹੀ ਹੈ ਉਸ ਪ੍ਰੋਟੈਸਟ ਦੇ ਮੋਡ ਦੇ ਉੱਤੇ, ਔਰ ਉਹ ਵੀ ਪੂਰੇ ਦੇਸ਼ 'ਚ ਪ੍ਰੋਟੈਸਟ ਚੱਲ ਰਹੇ ਨੇ, ਦਰਜਨਾਂ ਦੀ ਗਿਣਤੀ ਦੇ ਵਿੱਚ ਪ੍ਰੋਟੈਸਟ ਇਸ ਵੇਲੇ ਸ਼ਾਹੀਨ ਬਾਗ ਵਰਗੇ ਉਹਦੇ ਉਨੇ ਹੀ ਉਸੇ ਇੰਟੈਂਸਿਟੀ ਦੇ, ਕਈ ਵਾਰੀ ਉਸ ਤੋਂ ਵੱਡੇ ਵੀ, ਉਹ ਲਗਾਤਾਰ ਚੱਲ ਵੀ ਰਹੇ ਨੇ ਅਤੇ ਨਵੇਂ ਸ਼ੁਰੂ ਵੀ ਹੋ ਰਹੇ ਨੇ। ਤੋ ਇਸ ਹਾਲਤ ਦੇ ਵਿੱਚ ਇੱਕ ਪ੍ਰੋਟੈਸਟ ਦੇ ਇੱਕ ਪਰਟੀਕੂਲਰ ਮੋਡ ਦੇ ਉੱਤੇ ਸੁਪਰੀਮ ਕੋਰਟ ਦਾ ਸਾਰੀ ਚਰਚਾ ਨੂੰ ਕੇਂਦਰਿਤ ਕਰ ਦੇਣਾ, ਇਹ ਆਪਣੇ ਆਪ ਦੇ ਵਿੱਚ ਮੈਨੂੰ ਕੋਈ ਬਹੁਤ ਜਸਟੀਫਾਈਡ ਨਹੀਂ ਲੱਗਦਾ।
मैनू लगता जी गल होनी चाहिए वो इस गल के उत्ते होनी चाहिए है जिवें डॉक्टर साहब पहला कह भी चुके हैं कि जिहड़ियां पटीशनां पेंडिंग पईआं ने सुप्रीम कोर्ट नूं उहनां नूं प्रायोरिटी के उत्ते लैण की लोड़ है और यह पहली बार होया कि शर्त यह बनाई जा रही है गलबात की कि उन्होंने पटीशनों के उत्ते कोई डिसीजन होएगा कि पहला जिहड़े ने जो देश के अनरैसट है वो बंद होवे अनरैसट है ही इस करके क्योंकि गल नहीं हो रही अनरैसट है ही इस करके क्योंकि लोगों नूं अपने सवाल जिहड़े ने वो एड्रैस नहीं हो रहे लोगों के सो इस हालत दे विच इह करना कि इंटरलोक्यूटर्स भेज के उस शाहीनबाग के प्रोटेस्टर्स के नाल सिर्फ गलबात करके ये मसला हल नहीं होना बिल्कुल नहीं होना और ठीक है कि वो रस्ते हो सकता खुल जाए हो सकता ना खुले हो सकता प्रोटेस्ट का कोई मोड चेंज हो जाए या हो सकता इसे तरह कंटिन्यू जो भी हो लेकिन असली थां बदल लो हो सकता है ये कंसीडर करना सुप्रीम शाहीनबाग की कमेटी का प्रेरोगेटिव है ये कंसीडर करना मेरा बंद करो तुम गैर संवैधानिक बंद हो कि नहीं नहीं मैं नहीं मानता मैं समझता प्रोटेस्ट है प्रोटेस्ट के अज तक रस्ते बंद होंगे आए हैं रोड ब्लॉकेट जो है कोई नवी गल नहीं हैगी बहुत पुराना मोड है ये कोई ऐसा नहीं है कि शाहीनबाग के लोगों ने इनवेंट कर लिया ये सारिया ओपोजिशन पार्टियां ज आजादी अंदोलन के सारे मोड जो आम वरते जाते रहे बैठे कमलजीत सिंह दलील देंगे पे गैर संविधानिक संविधान दी धारा इसलिए मैं कह रहा कि सवाल गंदम जवाब चना इसलिए मैं कह रहा है कि डिबेट जी है फोकस शिफ्ट किया जा रहा है डिबेट इस गल के उत्ते होनी है कि सीएए संविधानक है कि गैर संविधानक है डिबेट इस गल के उत्ते हो रही है कि रस्ता बंद गया होना है मैं सवाल थोड़ा वड्डा करना चाहता डट कर एक सवाल का जवाब कोई नहीं दे रहा है यह सवाल जाके उत्ते शहीन बाग किया जाता है कि तुहानू पता ही नहीं है सीएए दे नाल तुहानू तां कोई खतरा है ही नहीं तुहाडी तां नागरिकता ते कोई सवाल है ही नहीं पर एक सवाल है जिहड़ा वह पोलीटिकल पार्टियां दे कुछ नुमाइंदे पुछदे पे उह सवाल इह कहिंदे पे है असम दे विच जो कुछ होया उहदा राह 5 लख जिहड़े उत्थे लोग है कि है उन्हां वास्ते एक राह वखरा कढ़िया जा रहा है ते 15 लख लोगों वास्ते एक वखरा राह कढ़िया जा रहा है इस दा जवाब ना तो उत्थे मीडिया जो सवाल करदा वह दे पा रहा है ते ना जिहड़े उत्थे जा रहे नुमाइंदे वह दे पा रहे पर यह सवाल उठन लग पिया उन्हां लई राह कढ़िया जा रहा तुसीं कह रहे हो कि साडी नागरिकता ते कोई सवाल ही नहीं है देखो जिस तक सवाल है भी सीए दा यह कहना कि किसी की नागरिकता खोंदा नहीं यह नागरिकता देण वास्ते है तो यदा NRC नाल कोई संबंध नहीं है यदा NPR दा NRC नाल फिर भी कोई संबंध नहीं है ये सारिया गलत बयानियां ने यह कानून नू तोड़ मरोड़ के पेश करन दीआं गल्लां ने जे मैं इस च ना भी जावां कि संविधान दे विच धर्म दे आधार ते नागरिकता देण दा कोई प्रावधान नहीं 1955 दे जिहड़ा सिटीजनशिप एक्ट है उहदे च भी कोई प्रावधान नहीं जिहड़ा ये कहना है कि नहीं है ये गलत है किवें गलत बयानियां ने इनू जवाब देना जरूरी है 2003 का CAA है जिवें CAA 2019 है 2003 च भी CAA है उहदे विच उन्होंने एक तो जिहड़े पहिलां कहिंदे सी माइग्रेंट उहनू कहता इलीगल माइग्रेंट सो यह उन्होंने क्योंकि इन्हों का विचार से भी सारे मुसलमान ही ने इन्हों इलीगल कह दो इलीगल माइग्रेंट पहली बार बन पाया दूजा इन्होंने एक धारा यह पाती कि जिहड़े जिहड़े माइग्रेंट ने इलीगल माइग्रेंट नू हल करन वास्ते एक NRC बनाया जाएगा ये एक्ट दे विच है 2003 दे विच CAA दुखां ते होया वी वो एक्ट बाद च पास होया है ते उहदे रूल पहलां बनाते 10 दिसंबर 2003 नू रूल बनाते वो जनवरी 2004 दी नोटिफिकेशन एक्ट दी सो ये रूल बनाते कि NRC होएगा ठीक हो गया ते एक्ट दे विच लिखता कि NRC होएगा उहदे च लिखता वी आह आह चीज़ां चाहीदियां इस तरह ये सारा कुछ है सो ये कहना कि यह कानून जिहड़ा है हुण वो NRC जो दे च इलीगल माइग्रेंट पाया सी जद उसे दे अंडर जिहड़ा बनिया होया सी सारा कुछ सुप्रीम कोर्ट दे कहे तो जद असाम दे विच NRC तैयार होया हालत वक्खरे ने सब कुछ होने के बावजूद उत्थे जद 19 लख निकलिया 1.5 करोड़ की बजाय एक कहते 1.5 करोड़ है ईस्ट नॉर्थ ईस्ट 19 लख दे विचों 5 लख ही मुसलमान निकले बाकी 14 लख 13 लख हिंदू ते 1 लख दूजे निकले तो इन्होंने 2015 ते 2016 कुछ अमेंडमेंट्स ये करती पासपोर्ट एक्ट के अमेंडमेंट करती तो फॉरनरस एक्ट के अमेंडमेंट करती उन्होंने धर्म का विसा लिया भी हिंदू मुसलमान हिंदू सिख ईसाई बोधी जैनी पारसी ये पाते भी इन्हों इन गलों तो छोट है इन्हों नहीं हूँ उन्होंने 2019 के CAA जिते गल आती है उत्थे पहला पहले ही यह है कि हिंदू आई 5-6 हिंदू सिख बोधी जैनी पारसी तो ईसाई इन्हों जिहड़ियां छोटां 2000 जिहड़ियां छोटां पासपोर्ट एक्ट के अंडर ने जिहड़ियां छोटां फॉरनर्स एक्ट के अंडर ने ते जे होर किसी एक्ट के अंडर ने उन्हां दे तहत इन्हां नूं इलीगल माइग्रेंट नहीं मन्निया जाएगा इहदा मतलब तुसीं जिहड़े इत्थे बंदे आए उहनूं घुसपैठिए कहो उहनूं प्रवासी कहो उहनां दीआं दो कैटेगरियां बनातीआं हैगा उह इक्को जिहे
ਉਹ ਦੋ ਕੈਟੇਗਰੀ ਬਣਾਉਂਦੇ ਆ ਵੀ ਆ ਇਹਨਾਂ ਨੂੰ ਤਾਂ ਅਸੀਂ ਕਾਨੂੰਨੀ ਮੰਨਾਂਗੇ, ਇਹਨੂੰ ਗੈਰ ਕਾਨੂੰਨੀ ਨਹੀਂ ਕਹਾਂਗੇ, ਇਹਨੂੰ ਗੈਰ ਕਾਨੂੰਨੀ ਕਹਾਂਗੇ। ਇਹ ਜਿਹੜਾ ਕਹਿਣਾ ਹੈ ਇਹ ਹੁਣ ਗੈਰ ਕਾਨੂੰਨੀ, ਪਹਿਲਾਂ ਮੈਂ ਮੁਸਲਮਾਨਾਂ 'ਤੇ ਆਵਾਂਗਾ। ਗੈਰ ਕਾਨੂੰਨੀ ਤੁਸੀਂ ਪਛਾਣਨੇ ਨੇ ਕੌਣ ਨੇ, ਅਤੇ ਇਹ ਤੁਸੀਂ ਉਹਨਾਂ ਦੇ ਘਰ ਘਰ ਜਾ ਕੇ ਉਹਨਾਂ ਦੇ ਪੁੱਛੇ ਤੋਂ ਬਗੈਰ ਕਿਵੇਂ ਪਛਾਣੋਗੇ? ਜਦ ਤੁਸੀਂ ਪੁੱਛੋਗੇ ਤਾਂ ਤੁਹਾਨੂੰ ਉਦੋਂ ਕਿਹਨੂੰ ਕਹੋਗੇ ਗੈਰ ਕਾਨੂੰਨੀ? ਜਿਹੜਾ ਦਸਤਾਵੇਜ਼ ਨਹੀਂ ਦਿਖਾ ਸਕਦਾ, ਉਹ ਦਸਤਾਵੇਜ਼ ਜਿਹੜਾ ਇੱਥੋਂ ਦਾ ਪੱਕਾ ਨਾਗਰਿਕ ਆ, ਜਿਹਦੀਆਂ 4, 5, 7 ਪੁਸਤਾਂ ਵੀ ਇੱਥੇ ਨੇ, ਦਸਤਾਵੇਜ਼ ਤਾਂ ਉਹਨੂੰ ਵੀ ਦਿਖਾਉਣੇ ਪੈਣਗੇ। ਸੋ ਜਿਹੜਾ ਵੀ ਦਸਤਾਵੇਜ਼ ਨਹੀਂ ਦਿਖਾ ਪਾਏਗਾ ਉਹਦੀ ਨਾਗਰਿਕਤਾ ਖੋ ਲਈ ਜਾਏਗੀ, ਉਹਦੇ ਵਿੱਚ ਹੀ ਲਿਖਿਆ। ਅਸਮ ਨੂੰ ਇਹਦੇ ਨਾਲ ਰਿਲੇਟ ਕਰਕੇ ਦੇਖਣਾ ਚਾਹੀਦਾ? ਨਹੀਂ ਨਹੀਂ, ਅਸਮ ਨੂੰ ਨਾ ਰਿਲੇਟ ਕਰੋ, ਐਕਚ ਨੂੰ ਦੇਖਣਾ ਚਾਹੀਦਾ। ਅਸਮ ਨੂੰ ਛੱਡੋ, ਤੁਸੀਂ ਅਸਮ 'ਚ ਕੀ ਹੋਇਆ? 2000 ਮੈਂ ਕਹਿਣਾ ਵੀ ਅਸਮ ਨੂੰ ਨਾ ਦੇਖੋ, ਜੇ ਅਸਮ ਨੂੰ ਦੇਖਣਾ ਫਿਰ ਤਾਂ ਬਹੁਤ ਵੱਡੀ ਗੱਲ ਹੈ, ਤੁਸੀਂ ਅਸਮ ਨੂੰ ਛੱਡ ਦਿਓ। ਇਹਦੇ ਬਾਵਜੂਦ ਜਦ ਤੁਸੀਂ ਕਹਿੰਦੇ ਹੋ ਕਿ ਅਸੀਂ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਨੇ ਉਹਨਾਂ ਦੀ ਪਛਾਣ ਕਰਕੇ ਉਹਨਾਂ ਨੂੰ ਡੀਲ ਕਰਨਾ, ਠੀਕ ਹੋ ਗਿਆ। ਹੁਣ ਗੈਰ ਕਾਨੂੰਨੀ ਪ੍ਰਵਾਸੀ ਉਹ ਵੀ ਮੁਸਲਮਾਨ ਤੁਸੀਂ ਡਿਫਾਈਨ ਕਰਤਾ, ਉਹਨਾਂ ਮੁਸਲਮਾਨਾਂ ਦੀ ਪਛਾਣ ਜਦ ਤੁਸੀਂ ਹਿੰਦੁਸਤਾਨ 'ਚ ਕਰਨੀ ਹੈ ਤਾਂ ਤੁਹਾਨੂੰ ਐਂ ਤਾਂ ਹੈ ਨਹੀਂ ਵੀ ਕਿਸੇ ਦੇ ਮੱਥੇ 'ਤੇ ਲਿਖਿਆ ਵੀ ਇਹ ਗੈਰ ਕਾਨੂੰਨੀ ਹੈ ਜਾਂ ਇਹ ਹੈ, ਤੁਸੀਂ ਸਾਰੇ ਮੁਸਲਮਾਨਾਂ ਨੂੰ ਦੇਖੋਗੇ ਜੇਕਰ ਵੀ ਮੁਸਲਮਾਨਾਂ ਨੂੰ ਦੇਖਣਾ। ਇਸ ਕਰਕੇ ਜਿਹੜੇ ਵੀ ਕਾਗਜ਼ ਨਹੀਂ ਹੋਣਗੇ ਉਹ ਦਾ ਨਾਂ ਇਹ ਪਹਿਲਾਂ ਸ਼ੱਕੀ 'ਚ ਪਾਇਆ ਜਾਏਗਾ, ਵਿੱਚ ਲਿਖਿਆ ਵੀ ਪਹਿਲਾਂ ਸ਼ੱਕੀ 'ਚ ਪਾਇਆ ਜਾਏਗਾ, ਉਹਨੂੰ ਕਿਹਾ ਦਸਤਾਵੇਜ਼ ਪੇਸ਼। ਜੇ ਨਾ ਕਰ ਸਕਿਆ ਤਾਂ ਜਿਹੜਾ ਲੋਕਲ ਰਜਿਸਟਰ ਹੈ ਅਤੇ ਜਾਂ ਜਿਹੜਾ ਤਹਿਸੀਲਦਾਰ ਹੈ ਉਹ ਹੀ ਉਹਨੂੰ ਨਾਗਰਿਕਤਾ ਖਰਚ ਕਰ ਦੇਗਾ। ਇੱਕ ਲਾਈਨ ਹੋਰ ਕਹੂੰਗਾ ਮੈਂ, ਦੂਜਾ ਪਾਰਟ ਜਿਹੜਾ ਲੋਕਾਂ ਨੂੰ ਬਾਕੀ ਕਮਿਊਨਿਟੀਜ਼ ਨੂੰ ਜਿਹਨਾਂ ਨੂੰ ਇਹ ਕਹਿੰਦੇ ਅਸੀਂ ਨਾਗਰਿਕਤਾ ਦੇ ਰਹੇ ਹਾਂ ਉਹਨਾਂ ਵਾਸਤੇ ਤਾਂ ਠੀਕ ਹੈ ਕਿ ਕਹਿਤਾ ਵੀ ਉਹ ਅਰਜ਼ੀ ਦੇ ਦੇਣਗੇ, ਉਹਨਾਂ ਨੂੰ ਦੇ ਦੇਣਗੇ। ਉਹ ਅਰਜ਼ੀ ਕੌਣ ਦੇਣਗੇ? ਵੀ ਅਸੀਂ ਜੇ ਬਾਹਰੋਂ ਪ੍ਰਤਾਰਿਤ ਹੋ ਕੇ ਜਾਂ ਬਾਹਰੋਂ ਆਇਆ ਸੀ ਤਾਂ ਠੀਕ ਹੋ ਗਿਆ, ਉਹਨੂੰ ਦੇਤਾ। ਜਿਹੜਾ ਉਰੇ ਦਾ ਹਿੰਦੂ ਹੈ, ਉਰੇ ਦਾ ਜੈਨੀ ਹੈ, ਬੋਧੀ ਹੈ, ਸਿੱਖ ਹੈ, ਈਸਾਈ ਹੈ, ਪਾਰਸੀ ਹੈ, ਉਹ ਕਿਹੜੀ ਅਰਜ਼ੀ ਦੇਗਾ? ਉਹ ਤਾਂ ਬਾਹਰੋਂ ਆਇਆ ਹੀ ਨਹੀਂ, ਦਸਤਾਵੇਜ਼ ਉਦੋਂ ਕੋਈ ਹੈ ਨਹੀਂ। ਹੁਣ ਤੁਸੀਂ ਕੋਈ ਕਹਿ ਸਕਦਾ ਵੀ ਉਹਨਾਂ ਦੀ ਕਿਹੜਾ ਸੈਂਸਸ ਹੋਣੀ ਹੈ? ਨਹੀਂ ਹੋਣੀ। ਮੈਂ ਉੱਠ ਕੇ ਸ਼ਿਕਾਇਤ ਕਰਦਾ ਵੀ ਗੁਰਦਾਰਾ ਸਾਹਿਬ ਬਾਹਰੋਂ ਆਏ ਨੇ, ਇਹ ਜਾਣ ਬੁੱਝ ਕੇ ਨਹੀਂ ਅਰਜ਼ੀ ਦੇ ਰਹੇ, ਅਤੇ ਗੁਰਦਾਰਾ ਸਾਹਿਬ ਨੂੰ ਕਹਿਣਗੇ ਕਾਗਜ਼ ਪੇਸ਼ ਕਰੋ। ਉਹਦੇ ਵਿੱਚ ਹੀ ਲਿਖਿਆ ਵੀ ਕੋਈ ਵੀ ਬੰਦਾ ਸ਼ਿਕਾਇਤ ਕਰ ਸਕਦਾ, ਕੋਈ ਵੀ ਸ਼ਿਕਾਇਤ ਕਰ ਸਕਦਾ। ਸੋ ਇਸ ਕਰਕੇ ਰੋਜ਼ ਲੋਕਾਂ ਦੇ ਝਗੜੇ, ਰੋਜ਼ ਲੜਾਈਆਂ, ਅਸਾਂ ਨੂੰ ਛੱਡ ਵੀ ਦਿਓ। ਜੇ ਤੁਸੀਂ ਇਹ ਕਹਿਣਾ ਚਾਹੁੰਦੇ ਕਹਿੰਦੇ ਨਾ ਸਮਾਜਿਕ ਭਾਈਚਾਰਕ ਜਿਹੜੀ ਤੰਦ ਹੈ, ਭਾਈਚਾਰਕ ਤੰਦ ਟੁੱਟੇਗੀ, ਸਾਡੇ ਸੰਵਿਧਾਨ ਦੀ ਜਿਹੜੀ ਇਕੁਐਲਿਟੀ ਅਤੇ ਫਰਟਰਨਿਟੀ ਦੀ ਗੱਲ ਆ ਉਹ ਟੁੱਟੇਗੀ, ਸਾਡਾ ਸਮਾਜ ਦਾ ਅਰਥਚਾਰਾ ਟੁੱਟੇਗਾ, ਇਹ ਸਾਡੇ ਸਮਾਜ ਦਾ ਸਾਰਾ ਤੰਤਰ ਪ੍ਰਸ਼ਾਸਨ ਵੀ ਟੁੱਟੇਗਾ। ਦਲੀਲਾਂ ਦੇ ਸਕਦੇ ਹੋ? ਬੀਜੇਪੀ ਦਾ ਨੁਮਾਇੰਦਾ ਹੁੰਦਾ ਤੁਹਾਡੀਆਂ ਦਲੀਲਾਂ ਦੇ ਖਿਲਾਫ ਬੋਲਦਾ ਉਹ? ਹਾਂ ਜ਼ਰੂਰ ਬੋਲਦਾ, ਤੁਸੀਂ ਕਹਿ ਰਹੇ ਹੋ। ਹਾਂ ਬੋਲਦਾ, ਮੈਂ ਤਾਂ ਉਹਦਾ ਮੈਂ ਜਵਾਬ ਦਿੰਦਾ। ਚਲੋ ਮੈਂ ਇੰਤਜ਼ਾਰ ਕਰ ਰਿਹਾ ਹਜੇ ਵੀ ਬੀਜੇਪੀ ਦਾ ਕੋਈ ਨੁਮਾਇੰਦਾ ਆ ਜਾਵੇ, ਇੱਕ ਛੋਟਾ ਬ੍ਰੇਕ ਲਵਾਂਗੇ, ਫਿਰ ਤੋਂ ਵਾਪਸ ਆਵਾਂਗੇ ਸ਼ਹੀਨ ਬਾਗ ਵਿੱਚ। ਗੱਲਬਾਤ ਨਾਲ ਕਿਹੜਾ ਰਸਤਾ ਨਿਕਲੇਗਾ, ਗੱਲਬਾਤ ਕਿਹਨੂੰ ਕਰਨੀ ਚਾਹੀਦੀ ਹੈ, ਸਵਾਲ ਇਹ ਵੀ ਹੈਗਾ, ਬ੍ਰੇਕ ਤੋਂ ਵਾਪਸ ਆ ਰਹੇ। ਸਵਾਲ ਇੱਕੋ ਪੁੱਛ ਰਿਹਾ, ਸਵਾਲ ਅਸੀਂ ਇਹ ਪੁੱਛ ਰਹੇ ਹਾਂ ਕਿ ਦਿੱਲੀ ਦਾ ਸ਼ਹੀਨ ਬਾਗ ਸਿਆਸਤ ਦਾ ਰਾਹ ਬਦਲੇਗਾ। ਗੁਰਦਾਰਾ ਸਾਹਿਬ, ਇੱਕ ਚੀਜ਼ ਮੈਂ ਤੁਹਾਡੇ ਤੋਂ ਜ਼ਰੂਰ ਸਮਝਣਾ ਚਾਹੁੰਦਾ, ਸੁਪਰੀਮ ਕੋਰਟ ਨੇ ਆਪਦੇ ਆਦੇਸ਼ ਵਿੱਚ ਕੀ ਕਿਹਾ? ਆਪਦੇ ਆਦੇਸ਼ ਵਿੱਚ ਉਹਨਾਂ ਨੇ ਸਿਰਫ ਇਹ ਕਿਹਾ ਧਰਨੇ ਦੀ ਜਗ੍ਹਾ ਬਦਲੋ ਜਾਂ ਰਸਤਾ ਛੱਡ ਦਿਓ, ਇਸ ਤੋਂ ਇਲਾਵਾ ਹੋਰ ਕੁਛ ਹੈ? ਸਰ, ਸੁਪਰੀਮ ਕੋਰਟ ਨੇ ਦੋ ਕੇਸਾਂ ਦੇ ਵਿੱਚ ਆਪਾਂ ਅੱਡ ਵੇਖ ਲਈਏ, ਪਹਿਲਾਂ ਜਿਹੜਾ CAA ਦਾ ਚੈਲੇਂਜ ਸੀਗਾ ਉਹਦੀ ਕੌਨਸਟੀਟਿਊਸ਼ਨ ਵੈਲਿਡਿਟੀ ਨੂੰ, ਉਹ ਇੱਕ ਬੈਂਚ ਕੋਲ ਲੱਗਿਆ ਸੀ, ਉਹਨਾਂ ਨੇ ਸਾਰੀ ਗੱਲਾਂ ਕੀਤੀਆਂ ਸੀ, ਜਦੋਂ ਤੱਕ ਦੇਸ਼ ਦੇ ਵਿੱਚ ਸ਼ਾਂਤੀ ਨਹੀਂ ਹੁੰਦੀ ਜਾਂ ਪ੍ਰਦਰਸ਼ਨ ਖਤਮ ਨਹੀਂ ਹੁੰਦੇ ਉਦੋਂ ਤੱਕ ਸੁਣਨਾ ਨਹੀਂ ਦਿੰਦਾ, ਠੀਕ ਹੈ, ਬਹੁਤ ਕੁਝ ਬੋਲਿਆ ਸੀ ਉਹਨਾਂ ਨੇ ਜਿਹੜਾ ਕੁਐਸਚਨੇਬਲ ਹੈ ਕੰਪਲੀਟਲੀ। ਇਸ ਬੈਂਚ ਕੋਲ ਜਦੋਂ ਮਾਮਲਾ ਆਇਆ ਉਹਨਾਂ ਨੇ ਦੋ ਓਬਜਰਵੇਸ਼ਨ ਉਹਨਾਂ ਦੀ ਪ੍ਰੋਮਿਨੈਂਟਲੀ ਜਿਹੜੀ ਸਾਹਮਣੇ ਆਈਆਂ ਨੇ, ਜਿਹੜੀ ਓਬਜਰਵੇਸ਼ਨ ਸੀਗੀਆਂ ਕੋਰਟ ਦੇ ਵਿੱਚ, ਇੱਕ ਕਿ ਪ੍ਰੋਟੈਸਟ ਕਰਨਾ ਲੋਕਾਂ ਦਾ ਹੱਕ ਹੈ, ਦੂਜਾ ਜੇ ਰਾਹ ਬੰਦ ਹੋਏ ਅਤੇ ਦੂਜੇ ਧਿਰ ਵੀ ਇਸੇ ਤਰ੍ਹਾਂ ਲੋਕ ਬੰਦ ਕਰਨ ਲੱਗ ਪਏ ਤਾਂ ਫਿਰ ਕੀ ਹੋਏਗਾ। ਪਰ ਇਹ ਕਰਨ ਤੋਂ ਬਾਅਦ ਉਹਨਾਂ ਨੇ ਇੰਟਰਲੋਕਿਊਟਰ ਅਪੁਆਇੰਟ ਕਰਤੇ ਕਿ ਤੁਸੀਂ ਜਾ ਕੇ ਉਹਨਾਂ ਨਾਲ ਗੱਲ ਕਰੋ। ਪਿਟੀਸ਼ਨ ਇਹ ਸੀ ਕਿ ਸਰਕਾਰ ਰਸਤੇ ਨਹੀਂ ਖੁਲਵਾ ਰਹੀ, ਸੁਪਰੀਮ ਕੋਰਟ ਸਰਕਾਰ ਨੂੰ ਆਦੇਸ਼ ਦੇਵੇ ਕਿ ਰਸਤੇ ਖੋਲ੍ਹੇ ਜਾਣ। ਸਰਕਾਰੀ ਵਕੀਲ ਜਿਹੜਾ ਸੀ ਉਹ ਇਹ ਕਹਿ ਰਿਹਾ ਸੀ ਕਿ ਵੀ ਬਾਕੀ ਗੱਲਾਂ ਦੀ ਤਾਂ ਲੋੜ ਹੀ ਨਹੀਂ, ਅਸੀਂ ਕਰ ਦਿੰਦੇ ਹਾਂ। ਉਹਨੇ ਕਿਹਾ ਵੀ ਤੁਸੀਂ ਸਾਡੇ ਤੋਂ ਕਿਉਂ ਕੁਛ ਮੰਗਦੇ ਹੋ? ਪਿਟੀਸ਼ਨ ਵਰਚੁਅਲੀ ਕੀ ਹੈ? ਪਿਟੀਸ਼ਨ ਸਰਕਾਰ ਦੇ BJP ਦੇ ਬੰਦੇ ਨੇ ਜਿਹੜਾ ਗਰਗ ਕੋਈ ਹੈ ਉਹਨੇ ਫਾਈਲ ਕੀਤੀ ਹੈ। ਸਰਕਾਰ ਜਿਹੜਾ ਆਪ ਨਹੀਂ ਕਰਨਾ ਚਾਹ ਰਹੀ, ਸਰਕਾਰ ਬਚਣਾ ਚਾਹ ਰਹੀ ਹੈ ਕਿ ਜੋ ਕਰਨ ਤੋਂ ਬਾਅਦ ਅੱਗੇ ਇੰਨੇ ਸਵਾਲ ਉੱਠੇ ਨੇ, ਇੰਨੇ ਰਿਪਰੈਸ਼ਨ ਕੀਤਾ, ਇੰਨੀ ਵਾਇਲੈਂਸ ਕੀਤੀ ਹੈ, ਐਤਕੀ ਇਸ ਮਾਮਲੇ 'ਚ ਉੱਧਰੋਂ ਬਚ ਕੇ ਕੋਰਟ ਦੇ ਰਾਹੀਂ ਆਦੇਸ਼ ਲੈ ਕੇ ਅਸੀਂ ਕਰ ਦਈਏ। ਕੋਰਟ ਨੇ ਕਿਹਾ ਤੁਸੀਂ ਸਾਡੀ ਢਾਲ ਕਿਉਂ ਬਣਾ ਰਹੇ ਹੋ? ਜੇ ਤੁਹਾਨੂੰ ਲੱਗਦਾ ਤਾਂ ਤੁਸੀਂ ਕਰੋ, ਅਸੀਂ ਤਾਂ ਗੱਲਬਾਤ ਵਾਸਤੇ ਬੰਦੇ ਭੇਜਾਂਗੇ, ਗੱਲਬਾਤ ਹੋਏਗੀ, ਉਸ ਤੋਂ ਬਾਅਦ ਅਗਲੀ ਗੱਲ ਕਰਾਂਗੇ। ਮੈਂ ਕਿਤੇ ਨਹੀਂ ਪੜਿਆ ਕਿ ਉਹਨਾਂ ਨੇ ਕਿਹਾ, ਨਹੀਂ ਤਾਂ ਜਿਵੇਂ ਗਰਗ ਸਾਹਿਬ ਨੇ ਸ਼ਾਇਦ ਕਿਹਾ ਸੀ ਕਿ ਨਹੀਂ ਤਾਂ ਅਸੀਂ 24 ਤਰੀਕ ਨੂੰ ਸਰਕਾਰ ਨੂੰ ਕਹਿ ਦਿਆਂਗੇ ਤੁਸੀਂ ਚੁੱਕ ਦਿਓ। ਦਰਅਸਲ ਡਿਫਰੈਂਸ ਨਹੀਂ ਕਿਹਾ, ਫੈਸਲਾ ਸਰਕਾਰ ਫੈਸਲਾ ਕਰੇ,
ਵਰਚੁਅਲੀ ਵੀ ਵੈਸੇ ਵੀ ਸਰਕਾਰ ਨੂੰ ਸੋਲਿਸਿਟਰ ਜਨਰਲ ਨੇ ਦਲੀਲ ਦਿੱਤੀ ਸੀ ਕਿ ਵੀ ਨੇ ਤਾਂ ਅਧਿਕਾਰੀਆਂ ਨੂੰ ਕਹਿ ਦੇਵਾਂਗੇ ਸਰ ਜੇ ਕੋਰਟ ਇਹ ਕਹਿੰਦੀ ਹੈ ਕਿ ਸਰਕਾਰ ਫੈਸਲਾ ਕਰੇ ਇਹ ਨਹੀਂ ਕਹਿੰਦੇ ਕੋਰਟ ਨਹੀਂ ਕਹੇ ਨੋ ਨਹੀਂ ਕਹਿ ਰਹੀ ਕੋਰਟ ਹਾਂ ਬੋਲੋ ਸਰ ਜੇ ਕੋਰਟ ਇਹ ਕਹਿੰਦੀ ਹੈ ਅਲਟੀਮੇਟਲੀ ਕਿ ਸਰਕਾਰ ਫੈਸਲਾ ਕਰੇ ਇਹਦਾ ਸਬਸਟੈਂਟਿਵ ਮੀਨਿੰਗ ਇਹ ਹੈ ਕਿ ਪਟੀਸ਼ਨ ਡਿਸਮਿਸ ਹੋ ਗਈ ਹਾਂ ਹਾਂ ਸਰਕਾਰ ਤਾਂ ਕਦੇ ਵੀ ਫੈਸਲਾ ਕਰ ਸਕਦੀ ਹੈ ਨਾ ਸਰਕਾਰ ਲਗਾਤਾਰ ਕਰਦੀ ਹੈ ਜਾਮੀਆਂ ਜੇ ਨਹੀਂ ਸਾਰੀ ਥਾਂ ਤੋਂ ਕਰ ਰਹੀ ਹੈ ਨਾ ਇਸ ਕਰਕੇ ਸਰ ਕੋਰਟ ਜਿਹੜੀ ਹੈ ਇਸ ਮਾਮਲੇ ਵਿੱਚ ਮੈਂ ਉਸ ਉਹਨੂੰ ਬਾਕੀ ਗੱਲਾਂ ਤੋਂ ਹਟਾ ਕੇ ਥੋੜ੍ਹਾ ਜਿਹਾ ਹੀ ਪੋਜ਼ਿਟਿਵ ਵੇਖ ਰਿਹਾ ਕਿ ਜੇ ਕੋਰਟ ਉਹਦੇ ਨੇ ਕਹਿ ਦਿੰਦੀ ਹੈ ਗੱਲਬਾਤ ਨਹੀਂ ਨਿਕਲੀ ਇਹਨਾਂ ਇੰਟਰਲੋਕਿਊਟਰ ਗਏ ਸ਼ਾਹੀਨ ਬਾਗ ਦੇ ਬੰਦਿਆਂ ਨੇ ਇੱਕ ਗੱਲ ਕਹੀ ਅਸੀਂ ਨਹੀਂ ਮੰਨਦੇ ਤੁਹਾਡੀ ਗੱਲ ਉਹਨਾਂ ਨੂੰ ਛੂਟ ਹੈ ਕਹਿਣ ਦੀ ਉਹ ਆਪਦਾ ਵਕੀਲ ਵੀ ਖੜਾ ਕਰ ਸਕਦੇ ਨੇ ਬਹੁਤ ਸਾਰੇ ਵਕੀਲ ਖੜੇ ਹੋ ਸਕਦੇ ਨੇ ਇੰਟਰਵਿਨਰ ਹੋ ਸਕਦੇ ਨੇ ਉਸ ਤੋਂ ਬਾਅਦ ਜੇ ਕੋਰਟ ਇਹ ਕਹਿੰਦੀ ਹੈ ਤੁਸੀਂ ਖਾਲੀ ਕਰੋ ਤਾਂ ਕੋਰਟ ਦਾ ਆਰਡਰ ਗਲਤ ਹੋਏਗਾ ਜੇ ਕੋਰਟ ਇਹ ਕਹਿੰਦੀ ਕਿ ਸਰਕਾਰ ਨੇ ਜੋ ਕਰਨਾ ਕਰੇ ਅਸੀਂ ਕੋਈ ਡਾਇਰੈਕਸ਼ਨ ਨਹੀਂ ਦੇ ਰਹੇ ਇਹਦਾ ਮਤਲਬ ਕੋਰਟ ਸੁਪਰੀਮ ਕੋਰਟ ਜਿਹੜੀ ਹੈ ਉਹ ਸਰਕਾਰ ਨੂੰ ਆਦੇਸ਼ ਨਹੀਂ ਦੇ ਰਹੀ ਤੇ ਜਿਹੜੀ ਪਟੀਸ਼ਨ ਉਹ ਡਿਸਮਿਸ ਹੋ ਰਹੀ ਹੈ ਵਰਚੁਅਲੀ ਇਹਨੂੰ ਇਸ ਤਰ੍ਹਾਂ ਵੀ ਵੇਖਣਾ ਚਾਹੀਦਾ ਠੀਕ ਠੀਕ ਕਮਲਜੀਤ ਜੀ ਜੀ ਇਸ ਪੂਰੇ ਮਾਮਲੇ ਦੇ ਵਿੱਚ ਸਰਕਾਰ ਨੂੰ ਕੀ ਕਰਨਾ ਚਾਹੀਦਾ ਸੀ ਤੇ ਸੁਪਰੀਮ ਕੋਰਟ ਨੂੰ ਕੀ ਕਰਨਾ ਚਾਹੀਦਾ ਸੀ ਅਸੀਂ ਇਹਨਾਂ ਮੁੱਦਿਆਂ ਤੇ ਆ ਕੇ ਖੜੇ ਹੋਏ ਹਾਂ ਪਰ ਸਵਾਲ ਇਹ ਹੈਗਾ ਸ਼ਹੀਨ ਬਾਗ 'ਚ ਜਿਹੜੇ ਬੈਠੇ ਲੋਕ ਆ ਉਹਨਾਂ ਨੂੰ ਅਸਲ ਵਿੱਚ ਕੀ ਕਰਨਾ ਚਾਹੀਦਾ ਦੇਖੋ ਲੋਕ ਤਾਂ ਆਪਣੀ ਗੱਲ ਕਹਿ ਰਹੇ ਹੈ ਬੈਠ ਕੇ ਹਾਂ ਲੋਕਾਂ ਦਾ ਪੀਸਫੁਲ ਪ੍ਰੋਟੈਸਟ ਹੈ ਕੋਈ ਉਹਨਾਂ ਨੇ ਵਾਇਲੈਂਸ ਨਹੀਂ ਕੀਤੀ ਹੋਈ ਆਪਣੀ ਗੱਲ ਕਹਿਣ ਵਾਸਤੇ ਉਹ ਇਕੱਠੇ ਹੋ ਕੇ ਬੈਠੇ ਨੇ ਦਿਨ ਰਾਤ ਲਗਾਤਾਰ ਬੈਠੇ ਨੇ ਔਰ ਐਸਾ ਨਹੀਂ ਹੈ ਕਿ ਉਹ ਕੋਈ ਇਕੱਲਾ ਕਿਸੇ ਹੋਰ ਨੂੰ ਦੁੱਖ ਦੇ ਰਹੇ ਨੇ ਉਹ ਆਪ ਦੁੱਖ ਸਹਿ ਰਹੇ ਨੇ ਕਿਤੇ ਨਾ ਕਿਤੇ ਇਹ ਸੱਤਿਆਗ੍ਰਹਿ ਦਾ ਮਾਡਲ ਜਿਹੜਾ ਹੈਗਾ ਉਹ ਫੋਲੋ ਕਰ ਰਹੇ ਨੇ ਆਪਦੇ ਸਰੀਰ ਦੇ ਉੱਤੇ ਦੁੱਖ ਚੱਲ ਰਹੇ ਨੇ ਪੂਰੀ ਸਰਦੀ ਉਹਨਾਂ ਨੇ ਉੱਥੇ ਅਟ ਕੇ ਕੱਢੀ ਹੈ ਵਿਦ ਬੱਚੇ ਸਾਡਾ ਮੀਡੀਆ ਜਾ ਕੇ ਸਵਾਲ ਕਰਦਾ ਤੁਹਾਨੂੰ ਬਿਰਿਆਨੀ ਕੌਣ ਦੇ ਰਿਹਾ ਤੁਹਾਨੂੰ 500 ਰੁਪਇਆ ਕੌਣ ਦੇ ਰਿਹਾ ਇੱਕ ਇੱਕ ਸੈਕਸ਼ਨ ਆਫ ਮੀਡੀਆ ਵਾਸਤੇ ਇਹ ਇੰਪੋਰਟੈਂਟ ਸਵਾਲ ਹੈ ਲੇਕਿਨ ਸਾਡੇ ਵਾਸਤੇ ਇੰਪੋਰਟੈਂਟ ਸਵਾਲ ਇਹ ਨਹੀਂ ਹੈਗਾ ਸਾਡੇ ਵਾਸਤੇ ਇੰਪੋਰਟੈਂਟ ਸਵਾਲ ਹੈ ਕਿ ਸ਼ੁਕਰ ਹੈ ਉਹਨਾਂ ਨੂੰ ਬਿਰਿਆਨੀ ਦੇ ਰਿਹਾ ਸਾਡੇ ਜੋ ਤਾਂ ਮੀਡੀਆ ਸਾਡੇ ਵਾਸਤੇ ਸਵਾਲ ਹੈ ਕਿ ਸ਼ੁਕਰ ਹੈ ਉੱਥੇ ਬਿਰਿਆਨੀ ਉਹਨਾਂ ਨੂੰ ਸਰਦੀ ਚਾਹਿਆ ਜਾ ਰਿਹਾ ਕਿਤੇ ਨਾ ਕਿਤੇ ਉਹਨਾਂ ਨੂੰ ਭੁੱਖੇ ਨਹੀਂ ਮਾਰਿਆ ਜਾਂਦਾ ਕਮਲਜੀਤ ਸਾਡੇ ਮੀਡੀਆ ਨੂੰ ਜਦੋਂ ਉਲਟਾ ਸਵਾਲ ਕਰਦੇ ਆ ਕਿ ਇਸ ਤੋਂ ਪਹਿਲਾਂ ਕਿਸੇ ਨੂੰ ਨਾਗਰਿਕਤਾ ਨਹੀਂ ਦਿੱਤੀ ਜਾ ਸਕਦੀ ਜਿਹੜਾ ਪਹਿਲਾਂ ਕਾਨੂੰਨ ਹੈਗਾ ਉਦੋਂ ਉਹਨਾਂ ਕੋਲ ਜਵਾਬ ਹੀ ਨਹੀਂ ਹੁੰਦਾ ਹਾਂ ਬਿਲਕੁਲ ਨਹੀਂ ਹੁੰਦਾ ਇਸੇ ਕਰਕੇ ਮੈਂ ਕਹਿ ਰਿਹਾ ਕਿ ਲੋਕ ਠੀਕ ਕਰ ਰਹੇ ਨੇ ਲੋਕ ਆਪਣੀ ਗੱਲ ਕਹਿ ਰਹੇ ਨੇ ਔਰ ਪੀਸਫੁਲੀ ਕਹਿ ਰਹੇ ਨੇ ਉਹ ਆਪਣੇ ਆਪ ਦੇ ਆਪਣੇ ਸਰੀਰ ਨੂੰ ਕਸ਼ਟ ਦੇ ਰਹੇ ਨੇ ਉੱਥੇ ਪੂਰਾ ਦਿਨ ਰਾਤ ਬੈਠ ਕੇ ਇਸ ਕਰਕੇ ਉਹਨਾਂ ਦੇ ਉੱਤੇ ਕੁਐਸਚਨ ਕਰਨਾ ਇਹ ਉਲਟਾ ਅਸੀਂ ਸਮਝਦੇ ਹਾਂ ਉਲਟਾ ਹੈ ਮੀਡੀਆ ਨੇ ਪਾਵਰ ਨੂੰ ਕੁਐਸਚਨ ਕਰਨਾ ਹੁੰਦਾ ਮੀਡੀਆ ਨੇ ਸਰਕਾਰ ਨੂੰ ਜਾ ਕੇ ਕੁਐਸਚਨ ਕਰਨਾ ਹੁੰਦਾ ਵੀ ਤੁਸੀਂ ਸੁਣ ਕਿਉਂ ਨਹੀਂ ਰਹੇ ਇਹ ਹੈਰਾਨੀ ਦੀ ਗੱਲ ਹੈ ਕਿ ਮੀਡੀਆ ਜਾ ਕੇ ਲੋਕਾਂ ਨੂੰ ਕੁਐਸਚਨ ਕਰ ਰਿਹਾ ਹੈ ਲੋਕ ਤੇ ਆਪਣੀ ਗੱਲ ਕਹਿ ਰਹੇ ਨਹੀਂ ਉਹ ਮੀਡੀਆ ਕਹਿ ਰਿਹਾ ਸਰਕਾਰ ਇੱਥੇ ਆਊਗੀ ਸਰਕਾਰ ਨੂੰ ਵੀ ਸਵਾਲ ਕਰ ਲਾਂਗੇ ਸਰਕਾਰ ਤਾਂ ਆ ਨਹੀਂ ਰਹੀ ਉਹ ਸੱਤਾ ਦਾ ਕੋਈ ਨੁਮਾਇੰਦਾ ਆ ਰਿਹਾ ਉੱਥੇ ਸਰਕਾਰ ਉੱਥੇ ਕਿਉਂ ਜਾਏਗੀ ਮੀਡੀਆ ਨੇ ਸਰਕਾਰ ਕੋਲ ਜਾਣਾ ਹੁੰਦਾ ਸਵਾਲ ਕਰਨ ਵਾਸਤੇ ਮੀਡੀਆ ਦਾ ਕੰਮ ਹੈ ਯਾਨੀ ਕਿ ਤੁਹਾਨੂੰ ਲੱਗਦਾ ਕਿ ਮੀਡੀਆ ਬ੍ਰਿਜ ਦਾ ਕੰਮ ਕਰੇ ਮੀਡੀਆ ਬ੍ਰਿਜ ਦਾ ਕੰਮ ਨਹੀਂ ਮੀਡੀਆ ਕੁਐਸਚਨ ਕਰੇ ਮੀਡੀਆ ਪ੍ਰੈਸ਼ਰ ਗਰੁੱਪ ਦੀ ਤਰ੍ਹਾਂ ਪਲੇ ਕਰੇ ਇਹ ਮੀਡੀਆ ਦਾ ਕੰਮ ਹੈ ਡੈਮੋਕ੍ਰੇਸੀ ਤਾਂ ਹੀ ਬਣੇਗੀ ਮੀਡੀਆ ਦਾ ਕੰਮ ਤੇ ਉੱਥੇ ਦੇ ਜਿਹੜੇ ਵਾਰਤਾਕਾਰ ਜਾਂਦੇ ਉਹ ਕਹਿੰਦੇ ਮੀਡੀਆ ਬਾਹਰ ਚਲਾ ਜਾਵੇ ਅਸੀਂ ਮੀਡੀਆ ਸਾਹਮਣੇ ਗੱਲ ਨਹੀਂ ਕਰ ਸਕਦੇ ਵਾਰਤਾਕਾਰਾਂ ਦਾ ਹੁਣ ਆਪਣੀ ਹੋ ਸਕਦੇ ਨੇ ਪਰ ਮੈਂ ਕਹਿ ਰਿਹਾ ਕਿ ਪੂਰੇ ਮਾਮਲੇ ਦੇ ਵਿੱਚ ਸਾਨੂੰ ਹਲੇ ਵੀ ਸਾਡੀ ਡਿਸਕਸ਼ਨ ਹਲੇ ਵੀ ਇਸ ਗੱਲ ਦੇ ਉੱਤੇ ਹੈ ਕਿ ਜਿਹੜੀ ਕਨਸਟੀਟਿਊਸ਼ਨਲ ਵੈਲਿਊਜ਼ ਨੇ ਉਹ CANRC ਨੇ ਅਸਲ ਦੇ ਵਿੱਚ ਕੁਐਸਚਨ ਦੇ ਵਿੱਚ ਲਿਆਂਦੀਆਂ ਨੇ ਉੱਥੋਂ ਸ਼ੁਰੂ ਹੋ ਰਹੀ ਹੈ ਗੱਲ ਸੋ ਸਭ ਤੋਂ ਪਹਿਲਾਂ ਉੱਥੇ ਐਡਰੈਸ ਹੋਣ ਦੀ ਜ਼ਰੂਰਤ ਠੀਕ ਹੈ ਗੁਦਰ ਸਾਹਿਬ ਮੈਂ ਇੱਕ ਸਵਾਲ ਤੁਹਾਨੂੰ ਕਰਨਾ ਚਾਹੁੰਦਾ ਉਸ ਤੋਂ ਬਾਅਦ ਤੁਸੀਂ ਨਾਲ ਜਵਾਬ ਵੀ ਦੇ ਦਿਓ ਜਿਹੜੇ ਲੋਕਤੰਤਰ ਦੇ ਚਾਰ ਥੰਮ ਹੈ ਉਹ ਚਾਰ ਥੰਮ ਇਸ ਵਕਤ ਕਿਹੜੀ ਭੂਮਿਕਾ ਵਿੱਚ ਖੜੇ ਆ ਮੈਂ ਬੜਾ ਸਧਾਰਨ ਸਵਾਲ ਕੀਤਾ ਤਾਂ ਪਹਿਲਾਂ ਮੈਂ ਇੱਕ ਗੱਲ ਕਰਨਾ ਕਮਲਜੀਤ ਨੇ ਜਿਵੇਂ ਕਿਹਾ ਜੇ ਬਿਰਿਆਨੀ ਕੋਈ ਦੇ ਵੀ ਰਿਹਾ ਮੈਨੂੰ ਲੱਗਦਾ ਕਿ ਇਹਨਾਂ ਦਾ ਮਤਲਬ ਇਹ ਨਹੀਂ ਸੀ ਕੋਈ ਦੇ ਰਿਹਾ ਮੈਂ ਸਪਸ਼ਟ ਕਰ ਰਿਹਾ ਸਿਰਫ ਉਹ ਹਾਂ ਡੋਨੇਸ਼ਨ ਦੇ ਨਾਲ ਚੱਲ ਰਹੀਆਂ ਨੇ ਐਗਜ਼ੈਕਟਲੀ ਉੱਥੇ ਲੋਕਾਂ ਨੇ ਆਪਣੇ ਫਲੈਟ ਵੇਚ ਕੇ ਉੱਥੇ ਮਤਲਬ ਹਾਂ ਠੀਕ ਐਗਜ਼ੈਕਟਲੀ ਮੈਂ ਵੀ ਉਹੀ ਸਮਝ ਰਿਹਾ ਸੀ ਮੈਨੂੰ ਲੱਗਿਆ ਸ਼ੁਕਰ ਹੈ ਕਿ ਇਸ ਤਰ੍ਹਾਂ ਚੱਲ ਰਿਹਾ ਆਰਟੀਕੂਲੇਸ਼ਨ ਤੋਂ ਦੂਜਾ ਮੈਸੇਜ ਨਾ ਜਾਵੇ ਜੀ ਜੀ ਬਿਲਕੁਲ ਮੀਡੀਆ ਜਿਹੜਾ ਇਹ ਕਹਿੰਦਾ ਬਿਰਿਆਨੀ ਦਿੱਤੀ ਜਾ ਰਹੀ ਹੈ ਪ੍ਰੋਟੈਸਟ ਕਰਨ ਵਾਲਿਆਂ ਨੂੰ ਸਮਾਜ ਨੂੰ ਮੀਡੀਆ ਸਮਝਦਾ ਹੀ ਨਹੀਂ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਹੈ ਸਮਾਜ ਜਦੋਂ ਆਪਦੇ ਇਕੱਠੇ ਹੋ ਕੇ ਕੋਈ ਗੱਲ ਕਰਦਾ ਹੈ ਉਹ ਆਪਦੇ ਸਾਧਨ ਜੁਟਾ ਲੈਂਦਾ ਆਪਦੇ ਘਰੋਂ ਰੋਟੀ ਖਾ ਕੇ ਫਿਰ ਤਾਂ ਵਾਰਤਾਕਾਰ ਨੇ ਸਹੀ ਕਹਿਤਾ ਨਾ ਮੀਡੀਆ ਬਾਹਰ ਚਲਾ ਜਾਵੇ ਜੋ ਮੀਡੀਆ ਨੂੰ ਸਮਝ ਹੀ ਨਹੀਂ ਆਗੀ ਫਿਰ ਤਾਂ ਵਾਰਤਾਕਾਰ ਨੇ ਸਹੀ ਕਹਿਤਾ ਵੀ ਤੂੰ ਜਾਓ ਭਾਈ ਬਾਹਰ ਮੀਡੀਆ ਦੀ ਜਦੋਂ ਆਪਾਂ ਮੈਂ ਜੋ ਕਹਿ ਰਿਹਾ ਮੀਡੀਆ ਨੂੰ ਪਤਾ ਨਹੀਂ ਅਗੇਨ ਇਹਦਾ ਵੀ ਮਾਮਲਾ ਹੈ ਇਹਦੀ ਮੈਂ ਉਦੋਂ ਦੀ ਗੱਲ ਕਰ ਰਿਹਾ ਜਦੋਂ ਨਹੀਂ ਉਦੋਂ ਜਦੋਂ ਕਹਿੰਦਾ ਕਿ ਵੀ ਬਿਰਿਆਨੀ ਦਿੱਤੀ ਜਾ ਰਹੀ ਹੈ ਜਦੋਂ ਮੀਡੀਆ ਇਹ ਕਹਿੰਦਾ ਹੈ ਫੈਕਚੁਅਲੀ ਇਨਕਰੈਕਟ ਗੱਲ ਕਹਿੰਦਾ ਮੈਂ ਉਸ ਮੀਡੀਆ ਦੀ ਗੱਲ ਕਰ ਰਿਹਾ ਮੈਂ ਕੋਈ ਸਾਰੀ ਚੀਜ਼ਾਂ ਨੂੰ ਇੱਕੋ ਤਰ੍ਹਾਂ ਨਹੀਂ ਵੇਖ ਰਿਹਾ ਮੀਡੀਆ ਉਹ ਵੀ ਜਿਹੜਾ ਉੱਥੇ ਉਹਨਾਂ ਦੇ ਦਰਦ ਤੇ ਉਹਨਾਂ ਦੇ ਸਵਾਲਾਂ ਨੂੰ ਰੱਖ ਰਿਹਾ ਜਦੋਂ ਵਾਰਤਾਕਾਰ ਮੀਡੀਆ ਨੂੰ ਬਾਹਰ ਜਾਣ ਦੀ ਗੱਲ ਕਰ ਰਹੇ ਨੇ ਉਹ ਉੱਥੇ ਬੇਸਿਕਲੀ ਟ੍ਰਾਂਸਪੇਰੈਂਸੀ ਦਾ ਕੁਐਸਚਨ ਜਿਹੜਾ ਹੈਗਾ ਉਹ ਖੜਾ ਹੋ ਰਿਹਾ ਉਹ ਉਪੇਕ ਕਰਨਾ ਚਾਹ ਰਹੇ ਨੇ ਡਿਸਕਸ਼ਨ ਨੂੰ ਅਸੀਂ ਉਹਦੇ ਤੇ ਕੁਐਸਚਨ ਕਿਉਂਕਿ ਜਦੋਂ ਮੀਡੀਆ ਓਪਨ ਹੈ ਫਿਰ ਉਹ ਉਹਨਾਂ YouTube ਚੈਨਲਾਂ ਵਾਸਤੇ ਵੀ ਓਪਨ ਹੈ ਜਿਹੜੇ ਬਹੁਤ ਸਾਰੇ ਸਰਕਾਰ ਦੀ ਪ੍ਰੈਸ਼ਰ ਥੱਲੇ ਨਹੀਂ
ਸੰਗਠਨ ਉਹ ਤਾਂ ਪੂੰਜੀਪਤੀ ਕਰ ਰਹੇ ਨੇ ਕੋਈ ਉਹ ਕਰਨਾ ਚਾਹ ਰਿਹਾ ਇਸ ਕਰਕੇ ਮੈਂ ਇਹ ਕਹਿ ਰਿਹਾ ਸੀ ਕਿ ਉਹਨੂੰ ਪਹਿਲਾਂ ਤਾਂ ਸਪਸ਼ਟ ਹੋਵੇ ਕਿ ਇਹ ਨਹੀਂਗਾ ਲੋਕੀ ਆਪਣੇ ਆਪ ਕਰ ਰਹੇ ਨੇ ਠੀਕ ਹੈ ਮੈਂ ਇੱਕ ਸਵਾਲ ਪੁੱਛ ਰਿਹਾ ਲੋਕਤੰਤਰ ਦੇ ਚਾਰੇ ਥਾਵਾਂ ਕਿੱਥੇ ਖੜੇ ਦੂਜੀ ਗੱਲ ਜਿਹੜਾ ਤੁਸੀਂ ਕਿਹਾ ਕਿ ਮੀਡੀਆ ਨੂੰ ਰੋਕਿਆ ਜਾ ਰਿਹਾ ਮੈਨੂੰ ਨਹੀਂ ਪਤਾ ਕਿ ਉੱਥੇ ਕਿਹੜਾ ਮੀਡੀਆ ਸੀ ਕੀ ਗੱਲ ਕਰ ਰਹੇ ਸੀ ਪਰ ਮੈਂ ਹਲੇ ਵੀ ਇੱਕ ਸੰਭਾਵਨਾ ਵੇਖਦਾ ਐਂਡ ਨੋਇੰਗਲੀ ਸੰਜੇ ਹੇਗੜੇ ਦੇ ਬਾਰੇ ਜਿਨ੍ਹਾਂ ਮੈਂ ਪਿਛਲੇ ਦਿਨਾਂ ਦੇ ਵਿੱਚ ਵੇਖਿਆ ਇਸ ਕਰਕੇ ਮੈਂ ਇਹ ਗੱਲ ਕਹਿ ਰਿਹਾ ਉੱਥੇ ਜੇ ਕੋਈ ਅਜਿਹਾ ਵਕੀਲ ਗਿਆ ਹੁੰਦਾ ਜਿਹੜਾ ਸਰਕਾਰ ਦੇ CAA ਨੂੰ ਅਤੇ ਸਰਕਾਰ ਦੀ ਲੁੱਟਮਾਰ ਨੂੰ ਅਤੇ ਕੁੱਟਮਾਰ ਨੂੰ ਸਾਰਿਆਂ ਨੂੰ ਸਪੋਰਟ ਕਰਨ ਵਾਲਾ ਹੁੰਦਾ ਫਿਰ ਉਹ ਮੀਡੀਆ ਨੂੰ ਕਹਿੰਦਾ ਅਤੇ ਉਹਦੇ ਐਡ ਮੀਨਿੰਗ ਹੋਣੇ ਸੀ ਇਸ ਕਰਕੇ ਇੱਥੇ ਦੂਜੇ ਮੀਨਿੰਗ ਹੋ ਸਕਦੇ ਨੇ ਗੱਲਬਾਤ ਜਦੋਂ ਹੋਏਗੀ ਮੰਨ ਲਓ ਉੱਥੇ ਬੰਦੇ ਕਹਿੰਦੇ ਨਹੀਂ ਜੀ ਅਸੀਂ ਨਹੀਂ ਸੁਣਨਾ ਅਸੀਂ ਰਾਹ ਨਹੀਂ ਖੋਲ੍ਹਣਾ ਅਸੀਂ ਕੋਈ ਵੀ ਸੁਪਰੀਮ ਕੋਰਟ ਦੀ ਪਰਵਾਹ ਕਰਦੇ ਸਪੋਜ਼ ਗੁੱਸੇ 'ਚ ਲੋਕ ਕਹਿ ਦਿੰਦੇ ਨੇ ਉਹ ਮੀਡੀਆ ਫਿਰ ਬਾਰ ਬਾਰ ਉਹ ਇਸ ਤਰ੍ਹਾਂ ਦਿਖਾਉਂਦੇ ਨੇ ਇੱਕ ਇਹ ਵੀ ਮਤਲਬ ਪੂਰੇ ਪ੍ਰੋਟੈਸਟ ਨੂੰ ਨਹੀਂ ਇਹ ਸ਼ੁਰੂਆਤ ਸਾਧਨਾ ਰਾਮਚੰਦਰਨ ਨੇ ਕੀਤੀ ਸੀਗੀ ਕਿ ਮੀਡੀਆ ਨੂੰ ਅਪੀਲ ਕੀਤੀ ਜਾਂਦੀ ਬਾਅਦ 'ਚ ਉਸ ਤੋਂ ਬਾਅਦ ਸੰਜੇ ਹੈਗੜੇ ਹਰਾਂ ਨੇ ਸਪੋਰਟ ਕੀਤਾ ਸਰ ਮੈਂ ਦੈਟਸ ਵਾਟ ਆਈ ਐਮ ਸੇਇੰਗ ਕਿ ਉਹਨਾਂ ਦੇ ਮਨ ਦੇ ਵਿੱਚ ਕਿਹੜਾ ਪਰਸਪੈਕਟਿਵ ਇਹਦਾ ਮਤਲਬ ਪਹਿਲਾਂ ਸੋਚ ਕੇ ਆਏ ਹੋਣੇ ਨਾ ਸੋਚ ਕੇ ਆਏ ਹੋਣੇ ਕਿਹੜਾ ਪਰਸਪੈਕਟਿਵ ਪ੍ਰੀਵੇਲ ਕਰ ਰਹੇ ਆਈ ਡੋਂਟ ਨੋ ਇਹ ਵੀ ਖਤਰੇ ਉੱਥੇ ਗੱਲਬਾਤ ਦੇ ਵਿੱਚ ਹੋ ਸਕਦੇ ਸੀ ਮੈਂ ਤਾਂ ਇੱਕੋ ਹੀ ਗੱਲ ਕਰ ਰਿਹਾ ਦੂਜਾ ਆਪਾਂ ਜੀ ਗੱਲ ਕਰੀਏ ਚਾਰ ਸਤੰਬਰ ਦੀ ਤੁਸੀਂ ਗੱਲ ਕੀਤੀ ਐਗਜ਼ੀਕਿਊਟਿਵ ਜਿਹੜੀ ਹੈ ਕਾਰਜਕਾਰਨੀ ਬਿਲਕੁਲ ਫੇਲ ਹੈ ਲੋਕਾਂ ਦੇ ਹਿੱਤਾਂ ਤੇ ਹਮਲਾ ਕਰ ਰਹੀ ਹੈ ਕਾਨੂੰਨ ਬਣਾ ਕੇ ਕਰ ਰਹੀ ਹੈ ਕਾਨੂੰਨ ਤੋਂ ਬਾਅਦ ਉਹਨਾਂ ਨੂੰ ਲਾਗੂ ਕਰਵਾਉਣ ਵਾਸਤੇ ਅਤੇ ਲੋਕਾਂ ਦੇ ਪ੍ਰੋਟੈਸਟ ਨੂੰ ਦਬਾਉਣ ਵਾਸਤੇ ਕਰ ਰਹੀ ਹੈ ਲੋਕਾਂ ਦੀ ਆਵਾਜ਼ ਦਬਾਉਣ ਵਾਸਤੇ ਕਰ ਰਹੀ ਹੈ ਬਿਲਕੁਲ ਤਾਨਾਸ਼ਾਹੀ ਦੇ ਤਰੇ ਕੰਮ ਕਰ ਰਹੀ ਹੈ ਬਿਲਕੁਲ ਕੋਈ ਦੂਜੀ ਗੱਲ ਹੀ ਹੈ ਨਹੀਂ ਜਿਹੜੀ ਸਾਡੀ ਪਾਰਲੀਮੈਂਟ ਹੈ ਪਾਰਲੀਮੈਂਟ ਦੇ ਵਿੱਚ ਤੁਸੀਂ ਵੇਖੋਗੇ ਪਾਰਟੀਆਂ ਨੇ ਕਿਵੇਂ ਪਾਰਟੀ ਲਾਈਨ 'ਤੇ ਜਾ ਕੇ ਜਿਹੜੇ ਸਵਾਲ ਕਰਨੇ ਸੀ ਉਹ ਨਹੀਂ ਕੀਤੇ ਹੋਰ ਤਾਂ ਹੋਰ ਇਹ ਵੀ ਹੋਇਆ ਜਿਹੜਾ ਪਾਰਲੀਮੈਂਟ ਦੇ ਵਿੱਚ ਜਿਹੜੇ ਸਮਰਥਨ ਕਰ ਰਹੇ ਸੀ CAA ਦਾ ਬਾਹਰ ਆ ਕੇ ਅਕਾਲੀ ਦਲ ਕਹਿੰਦਾ ਸੀ ਵਿਰੋਧ ਕਰਦੇ ਹਾਂ ਜਿਹੜੇ ਅੰਦਰ ਵਿਰੋਧ ਕਰ ਰਹੇ ਸੀ ਉਹ ਬਾਹਰ ਸ਼ਾਹੀਨ ਬਾਗ ਤੱਕ ਜਾਣ ਦੀ ਹਿੰਮਤ ਨਹੀਂ ਕਰਦੇ ਆਮ ਆਦਮੀ ਪਾਰਟੀ ਦੀ ਗੱਲ ਵੇਖ ਲਓ ਇਸ ਤਰ੍ਹਾਂ ਦੀ ਜਿਹੜੀ ਸਾਡੀ ਲੈਜਿਸਲੇਸ਼ਨ ਹੈ ਜਿਹੜਾ ਸੈਕੰਡ ਹੈ ਉਹ ਇਸ ਤਰ੍ਹਾਂ ਦਾ ਰੋਲ ਪਲੇ ਕਰ ਰਿਹਾ ਆਮ ਆਦਮੀ ਪਾਰਟੀ ਨੂੰ ਹੁਣ ਕੀ ਹੋਇਆ ਹੁਣ ਤਾਂ ਸਰਕਾਰ ਵੀ ਬਣਾਈ ਸਭ ਕੁਝ ਹੋ ਗਿਆ ਹੁਣ ਕੀ ਹੋਇਆ ਹੁਣ ਕਿਉਂ ਨਹੀਂ ਜਾ ਪਾ ਰਹੇ ਤੁਸੀਂ ਤਾਂ ਉਹਨਾਂ ਦਾ ਹਿੱਸਾ ਰਹੇ ਹੋ ਮੈਂ ਤਾਂ ਤੁਹਾਨੂੰ ਪੁੱਛ ਰਿਹਾ ਮੈਂ ਵੈਸੇ ਚਾਰ ਸਤੰਬ ਦੀ ਗੱਲ ਕਰ ਰਿਹਾ ਸੀ ਤੁਸੀਂ ਮੈਂ ਤਾਂ ਉਹ ਚਾਰ ਸਤੰਬਾਂ ਦੇ ਵਿੱਚ ਉਹਨਾਂ ਨੇ ਵੀ ਸਵਰਾਜ ਦੀ ਗੱਲ ਕੀਤੀ ਸੀ ਨਾ ਸਰ ਮੈਂ ਬਹੁਤ ਸੀਰੀਅਸ ਇਸੇ ਕਰਕੇ ਮੈਨੂੰ ਲੱਗਦਾ ਕਿ ਪਹਿਲਾਂ ਇਹ ਗੱਲ ਕਰਨੀ ਵੀ ਜ਼ਰੂਰੀ ਹੈ ਬੋਲੋ ਸੁਪਰੀਮ ਕੋਰਟ ਨੂੰ ਗੱਲਬਾਤ ਕਰਨ ਦੀ ਨੌਬਤ ਹੀ ਨਾ ਆਉਂਦੀ ਕਿਸੇ ਨੂੰ ਪਟੀਸ਼ਨ ਨੂੰ ਸੁਣਨ ਦੀ ਲੋੜ ਨਾ ਪੈਂਦੀ ਜੇ ਦਿੱਲੀ ਦਾ ਮੁੱਖ ਮੰਤਰੀ ਲੋਕ ਕਹਿ ਰਹੇ ਨੇ ਜੀ ਇਲੈਕਸ਼ਨ ਸੀਗਾ ਬੀਜੇਪੀ ਹਾਰ ਜਿੱਤ ਜਾਂਦੀ ਇਹਨੂੰ ਹਰਾਉਣ ਵਾਸਤੇ ਚੁੱਪ ਰਹਿਣਾ ਠੀਕ ਸੀ ਸਟ੍ਰੈਟਜੀ ਸੀਗੀ ਪਰ ਇਲੈਕਸ਼ਨ ਹੋ ਗਿਆ ਜਿੱਤ ਗਏ ਮੁੱਖ ਮੰਤਰੀ ਦੀ ਓਥ ਲੈ ਲਈ ਤਿੰਨ ਦਿਨ ਅੱਜ ਹੋ ਗਏ ਕਿਉਂ ਨਹੀਂ ਉੱਥੇ ਜਾ ਕੇ ਸੰਵਾਦ ਕਰ ਰਹੇ ਕਿਉਂ ਨਹੀਂ ਗੱਲ ਕਰ ਰਹੇ ਸੰਵਾਦ ਤਾਂ ਕਰ ਸਕਦੇ ਨਾ ਪੁਲਿਸ ਉਹਨਾਂ ਕੋਲ ਨਹੀਂਗੀ ਜਾਂ ਫਿਰ ਮੁੱਖ ਮੰਤਰੀ ਵੀ ਅਮਿਤ ਸ਼ਾਹ ਦੀ ਤਰ੍ਹਾਂ ਇਹ ਕਹਿੰਦੇ ਨੇ ਅਰਵਿੰਦ ਕੇਜਰੀਵਾਲ ਕਿ ਇਹ ਸਾਰਾ ਕੁਝ ਪ੍ਰੋਟੈਸਟਰ ਜਿਹੜੇ ਨੇ ਉਹਨਾਂ ਨਾਲ ਪੁਲਿਸ ਦੀ ਭਾਸ਼ਾ 'ਚ ਗੱਲ ਕੀਤੀ ਜਾ ਸਕਦੀ ਹੈ ਸੰਵਾਦ ਨਹੀਂ ਹੋ ਰਿਹਾ ਇਸ ਕਰਕੇ ਮੈਂ ਬਾਰ ਬਾਰ ਕਹਿ ਰਿਹਾ ਸੰਵਾਦ ਦੇ 'ਚ ਕੁਝ ਮਹੱਤਵ ਹੁੰਦੇ ਨੇ ਉਹਨੂੰ ਰੇਖਾਂਕਿਤ ਕਰਨ ਦੀ ਲੋੜ ਹੈ ਦੂਜਾ ਇੱਕ ਹੋਰ ਇੰਟਰਸਟਿੰਗ ਗੱਲ ਦੇਖੋ ਤੁਸੀਂ ਜਿੱਥੇ ਚੱਲ ਰਿਹਾ ਉਹ ਓਖਲਾ ਦੇ ਵਿੱਚ ਆਉਂਦਾ ਕੰਸਟੀਚੁਐਂਸੀ ਦੇ ਓਖਲਾ ਤੋਂ ਅਮਾਨਤੁੱਲਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ 72,000 ਵੋਟਾਂ ਤੋਂ ਜਿੱਤਿਆ ਮੈਂ ਕਿਤੇ ਮੀਡੀਆ ਦੇ ਵਿੱਚ ਨਹੀਂ ਸੁਣਿਆ ਜੇ ਤੁਸੀਂ ਸੁਣਿਆ ਹੋਇਆ ਤਾਂ ਦੱਸਿਓ ਕਿ ਅਮਾਨਤੁੱਲਾ ਨੇ ਕਿਹਾ ਹੋਵੇ ਕਿ ਮੁੱਖ ਮੰਤਰੀ ਜੀ ਤੁਸੀਂ ਸ਼ਾਹੀਨ ਬਾਗ ਆ ਕੇ ਗੱਲ ਕਰੋ ਉਹਨਾਂ ਦੀ ਗੱਲ ਨੂੰ ਸੁਣੋ ਉਹਨਾਂ ਦੀ ਆਵਾਜ਼ ਦਿਓ ਉਹਨੇ ਕੋਈ ਗੱਲ ਨਹੀਂ ਕੀਤੀ ਕਿਤੇ ਗੱਲ ਨਹੀਂ ਆਈ ਇਹ ਸਾਰੇ ਹਾਲਤ ਦੇ ਵਿੱਚ ਇੰਨੀ ਵੱਡੀ ਗੱਲ ਹੋਣ ਤੋਂ ਬਾਅਦ ਵੀ ਕੋਈ ਵੋਇਸ ਰੇਜ਼ ਨਹੀਂ ਕਰਦਾ MLA ਰੇਜ਼ ਨਹੀਂ ਕਰਦਾ ਇਹਦਾ ਮਤਲਬ ਇਹ ਹੈ ਕਿ ਮੁਸਲਿਮ ਸਮਾਜ ਨੂੰ ਜਿਹੜੇ ਸ਼ਾਹੀਨ ਬਾਗ ਦੇ ਵਿੱਚ ਪ੍ਰੋਟੈਸਟਰਸ ਬੈਠੇ ਨੇ ਉਹਨਾਂ ਨੂੰ ਇਹ ਮੰਨ ਲਿਆ ਗਿਆ ਆਮ ਆਦਮੀ ਪਾਰਟੀ ਨੇ ਵੀ ਬੀਜੇਪੀ ਨੇ ਵੀ ਅਤੇ ਕਾਂਗਰਸ ਵੀ ਇਸੇ ਤਰ੍ਹਾਂ ਦਾ ਕੰਮ ਕਰ ਰਹੀ ਹੈ ਕਿ ਉਹ ਤਾਂ ਸਾਡੇ ਕੋਲ ਆਉਣਾ ਹੀ ਆਉਣਾ ਉਹਨਾਂ ਨੇ ਕੋਈ ਆਪਸ਼ਨ ਹੈ ਹੀ ਨਹੀਂ ਅਸੀਂ ਜਾਈਏ ਨਾ ਜਾਈਏ ਇਹ ਜਿਹੜਾ ਤਰੀਕਾ ਇਹ ਸਭ ਤੋਂ ਖਤਰਨਾਕ ਹੈ ਇਹ ਸਾਡੀ ਲੈਜਿਸਲੇਸ਼ਨ ਕਰ ਰਹੀ ਹੈ ਇਹ ਸਾਡੀ ਸਰਕਾਰ ਕਰ ਰਹੀ ਹੈ ਸੁਪਰੀਮ ਕੋਰਟ ਜਿਹੜਾ ਇਹਨਾਂ ਨੇ ਜਿਵੇਂ ਕਿਹਾ CAA ਦਾ ਮਾਮਲਾ ਸੀ ਉਹਦੇ ਵਿੱਚ ਇਹ ਕਹਿ ਦੇਣਾ ਓਪਨ ਕਮੈਂਟ ਕਰ ਦੇਣਾ ਕਿ ਜਦੋਂ ਤੱਕ ਪ੍ਰੋਟੈਸਟ ਨਹੀਂ ਅਸੀਂ ਨਹੀਂ ਸੁਣਾਂਗੇ ਅਤੇ ਉਹਨੂੰ ਸੁਣਨਾ ਨਾ ਇਹ ਬਹੁਤ ਵੱਡਾ ਸਵਾਲ ਹੈ ਐਡਾ ਵੱਡਾ ਸਵਾਲ ਹੈ ਇਹਦੇ ਵਿੱਚ ਕਰਨਾ ਚਾਹੀਦਾ ਮੀਡੀਆ ਜਿਹੜਾ ਮੀਡੀਆ ਨੂੰ ਕਈ ਹਿੱਸਿਆਂ 'ਚ ਵੰਡ ਕੇ ਦੇਖਣਾ ਚਾਹੀਦਾ ਮੀਡੀਆ ਮਾਲਿਕ ਮੀਡੀਆ ਕਰਮੀ ਮੀਡੀਆ ਦੇ ਵਿੱਚ ਸਾਰੇ ਇੱਕੋ ਤਰ੍ਹਾਂ ਦੇ ਨੇਗੇ ਬਹੁਤ ਸਾਰੇ ਖਤਰਨਾਕ ਰੋਲ ਪਲੇ ਕਰ ਰਹੇ ਨੇ ਬਹੁਤ ਸਾਰੇ ਲੋਕ ਬਹੁਤ ਪੋਜ਼ਿਟਿਵ ਰੋਲ ਪਲੇ ਵੀ ਕਰ ਰਹੇ ਨੇ ਇੰਨੇ ਖਤਰੇ ਚੁੱਕ ਕੇ ਵੀ ਕਰ ਰਹੇ ਨੇ ਚਲੋ ਇੱਕ ਹੋਰ ਛੋਟਾ ਬ੍ਰੇਕ ਲਵਾਂਗੇ ਫਿਰ ਤੋਂ ਵਾਪਸ ਆਵਾਂਗੇ ਆਖਰੀ ਹਿੱਸੇ ਵਿੱਚ ਅਸੀਂ ਹੋਵਾਂਗੇ ਪਰ ਸਵਾਲ ਸਾਡਾ ਉਹੀ ਹੈਗਾ ਕਿ ਦਿੱਲੀ ਦਾ ਸ਼ਾਹੀਨ ਬਾਗ ਸਿਆਸਤ ਦਾ ਰਾਹ ਬਦਲ ਸਕੇਗਾ ਜਾਂ ਨਹੀਂ ਜਾਂ ਸਿਆਸਤ ਆਦਿ ਤਰੀਕੇ ਨਾਲ ਕੰਮ ਕਰੇਗੀ ਕਿਉਂਕਿ ਜਿਹੜੀ ਸਿਆਸਤ ਸ਼ਾਹੀਨ ਬਾਗ ਦੇ ਨਾਲ ਖੜੀ ਹੋਈ ਦਿਖਾਈ ਦਿੱਤੀ ਉਦੋਂ ਹੀ ਵੋਟਾਂ ਦਾ ਧਰੁਵੀਕਰਨ ਹੋ ਜਾਣਾ ਸੰਵਿਧਾਨ ਦੀ ਚਿੰਤਾ ਇਹਨਾਂ ਸਿਆਸਤਦਾਨਾਂ ਜੇ ਹੁੰਦੀ ਤਾਂ ਫਿਰ ਉਹ ਸੰਵਿਧਾਨ ਦੇ ਲਈ ਵੋਟਾਂ ਨੂੰ ਤਿਆਗ ਦਿੰਦੇ ਪਰ ਨਹੀਂ ਉਹਨਾਂ ਲਈ ਵੋਟ ਬੈਂਕ ਜ਼ਰੂਰੀ ਹੈ ਇਸ ਲਈ ਸੰਵਿਧਾਨਿਕ ਗੱਲ ਨੂੰ ਵੀ ਉਹ ਗੈਰ ਸੰਵਿਧਾਨਿਕ ਦੱਸਦੇ ਪਏ ਆ ਅਤੇ ਆਪਦੇ ਆਪ ਨੂੰ ਸਹੀ ਠਹਿਰਾਉਂਦੇ ਪਏ ਬ੍ਰੇਕ ਤੋਂ ਵਾਪਸ ਆ ਕੇ ਫਿਰ ਸਵਾਲ ਹੋਣਗੇ ਜ਼ਰੂਰ ਸਵਾਲ ਇੱਕੋ ਹੀ ਪੁੱਛ ਰਹੇ ਹਾਂ ਅਸੀਂ ਸਵਾਲ ਅਸੀਂ ਪੁੱਛ ਰਹੇ ਹਾਂ ਕਿ ਦਿੱਲੀ ਦਾ ਸ਼ਾਹੀਨ ਬਾਗ ਸਿਆਸਤ ਦਾ ਰਾਹ ਬਦਲੇਗਾ ਡਾਟਾ ਗਰਗ ਇੱਕ ਛੋਟਾ ਜਿਹਾ ਸਵਾਲ
ਉਹਨਾਂ ਦੇ ਕੱਪੜੇ ਦੁਕਾਨਾਂ ਦੇ ਅੱਗੇ ਕੱਪੜਾ ਸਾੜਦੇ ਸੀ ਜਾ ਕੇ, ਉੱਥੇ ਪਿਕਚਿੰਗ ਕਰਦੇ ਸੀ, ਦੁਕਾਨ ਨੂੰ ਖੁੱਲ੍ਹਣ ਨਹੀਂ ਦਿੰਦੇ ਸੀ, ਅਤੇ ਉਹ ਅੰਗਰੇਜ਼ ਦੇ ਰਾਜ 'ਚ ਹੋ ਰਿਹਾ ਸੀ ਅਤੇ ਸਾਡੇ ਰਾਜ 'ਚ ਅਸੀਂ ਕਹਿੰਦੇ ਸੜਕ ਨਹੀਂ ਤੁਸੀਂ ਬੰਦ ਕਰਦੇ। ਡਟ ਕਰ ਮਾਫ਼ ਕਰਨਾ, ਮੈਂ ਸਵਾਲ ਵਿੱਚ ਤੁਹਾਨੂੰ ਐਡ ਆਨ ਕਰ ਰਿਹਾ, ਜਦੋਂ ਗਾਂਧੀ ਦੇ ਰਾਹ ਕੇ ਗੋਡਸੇ ਖੜਾ ਹੋਵੇ ਉੱਥੇ ਤਾਂ ਫਿਰ ਤੁਸੀਂ ਇਹੋ ਜਿਹੀ ਗੱਲ ਕਰਦੇ। ਨਹੀਂ ਨਹੀਂ ਨਹੀਂ, ਮੈਂ ਇਹੀ ਡਿਫਰੈਂਸ਼ੀਏਟ ਕਰ ਰਿਹਾ, ਦਿੱਲੀ 'ਚ ਗੋਡਸੇ ਖੜਾਇਆ ਗਿਆ, ਮੈਂ ਇਹੀ ਗੱਲ ਕਰ ਰਿਹਾ ਵੀ ਜਦ ਗੋਡਸੇ ਦਿੱਲੀ ਦੇ ਵਿੱਚ ਖੜਾ ਹੈ ਤਾਂ ਫਿਰ ਹੋਰ ਵੀ ਵੱਡੇ ਗਾਂਧੀ ਚਾਹੀਦੇ ਨੇ, ਫਿਰ ਹੋਰ ਵੀ ਤਕੜੇ ਗਾਂਧੀ ਚਾਹੀਦੇ ਨੇ, ਅਤੇ ਸ਼ਹੀਨ ਵਾਂਗ ਤਕੜੇ ਗਾਂਧੀਆਂ ਦੀ ਗੱਲ ਕਰ ਰਿਹਾ ਤੁਸੀਂ। ਮੈਂ ਤਾਂ ਇਸ ਗੱਲ ਦੇ ਉੱਤੇ ਸੱਚੀ ਮੁੱਚੀ ਹੈਰਾਨ ਹਾਂ ਵੀ ਇੰਨੇ ਥਰਮੇ ਨਾਲ ਗੋਲੀ ਚਲਾਉਣ ਵਾਲਾ ਬੰਦਾ ਚਲਾ ਗਿਆ, ਬੁਰਕਾ ਪਾ ਕੇ ਔਰਤਾਂ ਉੱਥੇ ਚਲੀਆਂ ਗਈਆਂ, ਬਹਾਨੇ ਨਾਲ ਉੱਥੇ ਚਲੀਆਂ ਗਈਆਂ, ਅਤੇ ਉਹਨਾਂ ਨੂੰ ਗੋਡ ਕਰਦਾ ਕਈ ਮੀਡੀਆ ਜਾ ਕੇ, ਦੋ ਮੀਡੀਆ ਕਰਮੀ, ਕਿਸੇ ਨੇ ਉਹਨਾਂ ਨੂੰ ਕੁਛ ਨਹੀਂ ਕਿਹਾ, ਕੋਈ ਉਸ ਤਰੀਕੇ ਨਾਲ ਰਿਐਕਟ ਨਹੀਂ ਕਰਿਆ, ਉਹ ਕਹਿੰਦੇ ਕੋਈ ਨਹੀਂ ਅਸੀਂ ਸ਼ਾਂਤੀ ਨਾਲ ਥਰਮੇ ਨਾਲ ਜਵਾਬ ਦੇ ਰਹੇ ਨੇ। ਮੈਨੂੰ ਤਾਂ ਇਹ ਲੱਗਦਾ ਹੈ ਵੀ ਦੇਸ਼ ਦੀ ਸਿਆਸਤ ਜਿਹੜੀ ਬਹੁਤ ਹੀ ਜ਼ਿਆਦਾ ਕਰੀ, ਜਿਹੜੀ ਚਾਰ ਥੰਮਾਂ ਦੀ ਗੁਜ਼ਾਰਾ ਜੀ ਗੱਲ ਕਰਦੇ ਸੀ, ਜਿਹੜੀ ਤੁਸੀਂ ਗੱਲ ਕਰੀ ਸੀ, ਜਿਹੜੇ ਚਾਰ ਥੰਮ ਬਿਲਕੁਲ ਹੀ ਥੱਲੇ ਡੁੱਬਦੇ ਜਾ ਰਹੇ ਨੇ, ਜਿਹਨਾਂ 'ਚੋਂ ਮਾੜਾ ਮੋਟਾ, ਫਿਰ ਵੀ ਮੈਂ ਵੀ ਗੁਰਦਾਰਾ ਸਾਹਿਬ ਨਾਲ ਐਗਰੀ ਕਰਦਾ ਵੀ ਆਲ ਸਡਨ ਡਨ ਜਿੰਨਾ ਮਰਜ਼ੀ ਮਾੜੇ ਨੇ ਅਜੇ ਵੀ ਦੋ ਥੰਮ ਕਿਤੇ ਨਾ ਕਿਤੇ ਕੁਛ ਨਾ ਕੁਛ ਕਰ ਰਹੇ ਨੇ, ਚਾਹੇ ਥੋੜ੍ਹਾ ਚਾਹੇ ਬਹੁਤਾ, ਉਹ ਇੱਕ ਕੋਰਟ ਆ ਅਤੇ ਇੱਕ ਮੀਡੀਆ, ਕਿਉਂਕਿ ਇਹ ਪੂਰੀ ਤਰ੍ਹਾਂ ਸੱਦੇ ਨਹੀਂ ਲੱਗੇ ਹੋਏ ਉਹਨਾਂ ਦੇ ਕੁਛ ਹਿੱਸਾ, ਉਹੀ ਕੋਟਾ ਨਹੀਂ, ਮੈਂ ਉਹੀ ਤਾਂ ਪੂਰੀ ਤਰ੍ਹਾਂ, ਜਦ ਮੈਂ ਕਹਿੰਦਾ ਪੂਰੀ ਤਰ੍ਹਾਂ ਸੱਦੇ ਨਹੀਂ ਲੱਗੇ, ਇਹਦਾ ਮਤਲਬ ਕੁਛ ਨਾ ਕੁਛ ਵਿਅਕਤੀਗਤ ਹੈ ਨਾ ਉਹ, ਬਾਕੀ ਜਗ੍ਹਾ 'ਤੇ ਤਾਂ ਕੋਈ ਬਿਊਰੋਕ੍ਰੇਸੀ ਤਾਂ ਬਿਲਕੁਲ ਨਹੀਂ, ਪੁਲਿਸ ਬਿਊਰੋਕ੍ਰੇਸੀ ਜੋ ਮਰਜ਼ੀ, ਫੌਜ ਜੋ ਹੁਕਮ ਕਰਦੇ ਨੇ, ਸਿਆਸਤ ਜੋ ਕਰਦੀ ਹੈ, ਉਹਦੇ ਵਿੱਚ ਅੱਜ ਦੇਸ਼ ਨੂੰ ਦੇਸ਼ ਦਾ ਪਾਣੀ ਖੜੋਤ 'ਚ ਆ ਗਿਆ, ਦੇਸ਼ ਦਾ ਵਿਕਾਸ ਖੜੋਤ 'ਚ ਆ ਗਿਆ, ਦੇਸ਼ ਦਾ ਭਾਈਚਾਰਾ ਟੁੱਟ ਰਿਹਾ ਹੈ, ਦੇਸ਼ ਦਾ ਅਰਥਚਾਰਾ ਟੁੱਟ ਰਿਹਾ, ਦੇਸ਼ ਦੇ ਬਾਕੀ ਦੇਸ਼ਾਂ ਨਾਲ ਸੰਬੰਧ ਟੁੱਟ ਰਹੇ ਨੇ। ਸੋ ਅੱਜ ਦੇਸ਼ ਦੀ ਇਨਵਾਇਰਮੈਂਟ ਟੁੱਟ ਰਹੀ ਹੈ, ਇਹਨੂੰ ਜੋੜਨ ਵਾਸਤੇ, ਇਹਨੂੰ ਮੁੜ ਕੇ ਲੀਹ 'ਤੇ ਲਿਆਉਣ ਵਾਸਤੇ, ਇਹਨੂੰ ਅਗਲੇ ਪੜਾਅ 'ਤੇ ਲੈ ਕੇ ਜਾਣ ਵਾਸਤੇ ਜ਼ਰੂਰੀ ਹੈ ਕਿ ਜਨਤਾ ਉੱਠੇ। ਇਹ ਸ਼ਹੀਨ ਬਾਗ ਇੱਕ ਟ੍ਰਿਗਰ ਹੈ, ਸ਼ਹੀਨ ਬਾਗ ਆਪਣੇ ਆਪ 'ਚ ਨਹੀਂ ਮੂਵਮੈਂਟ, ਇਹ ਟ੍ਰਿਗਰ ਹੈ, ਪਰ ਇਹ ਟ੍ਰਿਗਰ ਇਹੋ ਜਿਹਾ ਵੀ ਇਹ ਕੰਟੀਨਿਊਸ ਜਿਹਾ ਚੱਲਦਾ ਹੈ ਅਤੇ ਇਹਦੀਆਂ ਚਿੰਗਾੜੀਆਂ ਸਾਰੇ ਹਿੰਦੁਸਤਾਨ 'ਚ ਫੈਲ ਰਹੀਆਂ ਨੇ, ਚਾਹੇ ਤਾਮਿਲਨਾਡੂ ਹੈ, ਚਾਹੇ ਉਹ ਅਸਾਮ ਹੈ, ਚਾਹੇ ਉਹ ਬਿਹਾਰ ਹੈ, ਚਾਹੇ ਉਹ ਬੰਗਾਲ ਹੈ, ਚਾਹੇ ਉੱਤਰ ਪ੍ਰਦੇਸ਼ ਹੈ, ਉੱਤਰ ਪ੍ਰਦੇਸ਼ 'ਚ ਇੰਨਾ ਜ਼ਿਆਦਾ ਤਸ਼ੱਦਦ ਹੋਇਆ, 23 ਬੰਦੇ ਮਾਰਤੇ ਤਾਂ ਹੀ ਅਗਲੇ ਚੁੱਪ ਕਰੇ, ਕੰਬਲ ਲਾ ਕੇ ਲੈ ਗਏ ਉਹਨਾਂ ਦੇ, ਤਾਂ ਹੀ ਅਗਲੇ ਚੁੱਪ ਕਰੇ, ਆਹ ਪੰਜਾਬ 'ਚ ਹੋ ਰਿਹਾ, ਚੰਡੀਗੜ੍ਹ 'ਚ ਹੋ ਰਿਹਾ। ਸੋ ਮੈਨੂੰ ਐਂ ਲੱਗਦਾ ਹੈ ਵੀ ਇੱਕ ਪੋਜ਼ਿਟਿਵ ਗੱਲ ਹੈ, ਅਤੇ ਜਦ ਇੱਕ ਅੱਤ ਆ ਜਾਏ ਕਿਸੇ ਚੀਜ਼ ਦੀ, ਅੱਤ ਨਾ ਬਹੁਤਾ ਬੋਲਣਾ, ਅੱਤ ਨਾ ਬਹੁਤੀ ਚੁੱਪ, ਅੱਤ ਨਾ ਬਹੁਤਾ ਵਰਸਣਾ, ਅੱਤ ਨਾ ਬਹੁਤੀ ਧੁੱਪ, ਅਤੇ ਹੁਣ ਇਹ ਅੱਤ ਆ ਗਈ ਹੈ ਜ਼ੁਲਮ ਦੀ, ਅੱਤ ਆ ਗਈ ਹੈ ਡੈਮੋਕ੍ਰੇਸੀ ਨੂੰ ਕਿਲ ਕਰਨ ਦੀ, ਅੱਤ ਆ ਗਈ ਹੈ ਮਨੁੱਖੀ ਅਧਿਕਾਰਾਂ ਨੂੰ ਖਤਮ ਕਰਨ ਦੀ, ਅੱਤ ਆ ਗਈ ਹੈ ਇਹ ਇਨਸਾਫ ਨੂੰ ਖਤਮ ਕਰਨ ਦੀ। ਅਤੇ ਮੈਨੂੰ ਲੱਗਦਾ ਇਹਦੇ 'ਚ ਹੁਣ ਬੋਲਣਾ ਹੀ ਪੈਣਾ, ਅਤੇ ਸ਼ਹੀਨ ਬਾਗ ਨੇ ਬੋਲਿਆ, ਅਤੇ ਉਹਦੇ ਨਾਲ ਸਾਰੇ ਮੁੜਕਣੇ। ਇੱਕ ਲਾਈਨ ਮੈਂ ਕਹਾਂਗਾ, ਜਿਹੜਾ ਬਿਰਿਆਨੀ ਦੀ ਗੱਲ ਹੋ ਰਹੀ ਸੀ, ਲੋਕ ਤਾਂ ਆਪਦਾ ਇਹ ਜੇ ਉਸ ਦੇ ਵਿੱਚ ਖੂਨ ਦੇਣ ਨੂੰ ਤਿਆਰ ਹੋ ਜਾਂਦੇ ਨੇ, ਉਹ ਤਾਂ ਇੱਕ ਬੰਦੇ ਨੇ ਵੇਚਿਆ, ਲੋਕ ਕਹਿੰਦੇ ਕੋਈ ਗੱਲ ਨਹੀਂ ਯਾਰ ਚੱਕੋ ਤੁਸੀਂ ਜੋ ਕੁਛ ਚਾਹੀਦਾ, ਕਿਉਂਕਿ ਮੈਂ ਆਪ ਦੇਖਿਆ ਪ੍ਰੋਟੈਸਟਾਂ ਦੇ ਵਿੱਚ ਕਿਵੇਂ ਲੋਕ ਆ ਕੇ ਸਾਡੇ ਕੋਲ ਪੈਸੇ ਹੋਣ ਦੇ ਬਾਵਜੂਦ ਸਾਡੇ ਕੋਲ ਪੈਸੇ ਸੁੱਟ ਜਾਂਦੇ, ਕੋਈ ਨਾ ਕੋਈ ਕਰੋ, ਕੋਈ ਪੋਲੀਟੀਕਲ ਪਾਰਟੀ ਹਮੇਸ਼ਾ, ਪੋਲੀਟੀਕਲ ਪਾਰਟੀਆਂ ਕਮਜ਼ੋਰੀ ਆਪਦੀ 'ਚੋਂ ਬਹਾਨਾ ਲਾਉਂਦੀਆਂ, ਜੀ ਇਹਨੂੰ ਉਹਨੂੰ ਕੋਈ ਪੈਸੇ ਦਿੰਦਾ ਹੋਊ, ਇਹਨਾਂ ਨੂੰ ਰੂਸ 'ਚੋਂ ਪੈਸੇ ਆਉਂਦੇ ਨੇ, ਇਹਨਾਂ ਨੂੰ ਚੀਨ 'ਚੋਂ ਆਉਂਦੇ ਨੇ, RSS ਦਾ ਕੰਮ ਹੀ ਇਹ ਹੈ, ਸਾਡੇ 'ਤੇ ਦੋਸ਼ ਲਾ ਦਿੰਦੇ ਸੀ, ਇਹਨਾਂ ਨੂੰ ਪੈਸੇ ਆਉਂਦੇ ਨੇ। ਸੋ ਇਹੋ ਜਿਹੇ ਦੋਸ਼ ਲਾ ਲੱਗਦੇ ਨੇ, ਪਰ ਉੱਥੇ ਸ਼ਹੀਨ ਬਾਗ ਦੇ ਵਿੱਚ ਦੁਨੀਆ ਹੁੰਮ ਹੁਮਾ ਕੇ ਜਾ ਰਹੀ ਹੈ, ਔਰ ਸ਼ਹੀਨ ਬਾਗ ਅੱਜ ਇੱਕ ਦੇਸ਼ ਦੀ ਡੈਮੋਕ੍ਰੇਸੀ ਨੂੰ ਮੇਨਟੇਨ ਕਰਨ ਵਾਸਤੇ, ਮਨੁੱਖਤਾ ਨੂੰ, ਭਾਈਚਾਰੇ ਨੂੰ ਮੇਨਟੇਨ ਕਰਨ ਵਾਸਤੇ ਚਾਨਣ ਬਣਾ ਰਿਹਾ। ਠੀਕ ਹੈ ਕਮਲਜੀਤ ਸਿੰਘ, ਇੱਕ ਸਵਾਲ ਵੈਸੇ ਇਸ ਥੋੜ੍ਹਾ ਜਿਹਾ ਤੋਂ ਲੀਕ ਤੋਂ ਹਟ ਕੇ ਆ, ਪਰ ਮੈਂ ਸਵਾਲ ਜ਼ਰੂਰ ਲਿਆਉਣਾ ਚਾਹੁੰਦਾ, ਜਦੋਂ ਸਾਡੇ ਕੋਈ ਮੁਲਕ ਦੇ ਵਿੱਚ ਵਿਦੇਸ਼ੀ ਕੋਈ ਬੰਦਾ ਆਉਂਦਾ ਤਕੜਾ ਸੁਪਰ ਪਾਵਰ ਜਿਵੇਂ ਮਿਸਟਰ ਟਰੰਪ ਆ ਰਹੇ ਆ, ਉਹਨਾਂ ਤੋਂ ਕੁਛ ਲੁਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇੱਕ ਕੰਧ ਵੀ ਕੱਢੀ ਜਾ ਰਹੀ ਹੈ, ਅਤੇ ਸ਼ਹੀਨ ਬਾਗ ਵਰਗੇ ਮੁੱਦਿਆਂ ਦੇ ਨਾਲ ਸਾਡੇ ਦੇਸ਼ ਦੇ ਕਿੰਨੇ ਲੋਕ ਖੜੇ ਆ, ਸਵਾਲ ਇਹ ਵੀ ਹੈ। ਮੈਂ ਇਹ ਕਹਿਣਾ ਚਾਹੁੰਦਾ ਕਿ ਦੇਖੋ ਸ਼ਹੀਨ ਬਾਗ ਇਸ ਵੇਲੇ ਜਿਵੇਂ ਡਾਕਟਰ ਸਾਹਿਬ ਨੇ ਵੀ ਕਿਹਾ ਹੈ ਵੀ ਇਹ ਇੱਕ ਸਿੰਬਲ ਬਣ ਗਿਆ, ਹਿੰਦੁਸਤਾਨ ਦੇ ਵਿੱਚ ਡੈਮੋਕ੍ਰੇਸੀ ਨੂੰ ਵੱਡਾ ਖਤਰਾ ਆਇਆ, ਜਿਹੜੇ ਲੋਕ ਉਸ ਖਤਰੇ ਦੀ ਫਰੰਟ ਲਾਈਨ ਦੇ ਉੱਤੇ ਨੇ ਉਹ ਨਿਕਲ ਚੁੱਕੇ ਨੇ ਬਾਹਰ, ਅਤੇ ਹਲੇ ਵੀ ਬਹੁਤ ਵੱਡਾ ਹਿੱਸਾ ਜਿਹੜਾ ਹੈਗਾ ਉਹ ਇਸ ਤੋਂ ਇਨਡਿਫਰੈਂਟ ਬੈਠਾ। ਇਨਡਿਫਰੈਂਟ ਤੋਂ ਜਦੋਂ ਮੈਂ ਕਹਿਣਾ ਤਾਂ ਇਹਦਾ ਮਤਲਬ ਇਹ ਹੈ, ਜਦੋਂ ਉਹਨਾਂ ਨੂੰ ਪਰਸਨਲੀ ਜਾ ਕੇ, ਮੈਂ ਪਿਛਲੇ ਦਿਨ ਇੱਕ ਪੱਤਰਕਾਰ ਨੇ ਬੜਾ ਵਧੀਆ ਡਾਕੂਮੈਂਟ ਕੀਤਾ ਸੀਗਾ ਕਿ ਦਿੱਲੀ ਦੇ ਹੀ ਇੱਕ ਇੰਡਸਟਰੀਅਲ ਏਰੀਆ ਦੇ ਵਿੱਚ ਜਾ ਕੇ ਮਜ਼ਦੂਰਾਂ ਨੂੰ ਪੁੱਛ ਰਹੇ ਨੇ ਕਿ ਤੁਹਾਡਾ CAA ਬਾਰੇ ਕੀ ਕਹਿਣਾ। ਬਹੁਤੇ ਮਜ਼ਦੂਰ ਜੋ ਕਿ ਨੌਨ ਮੁਸਲਿਮ ਸੀਗੇ, ਉਹਨਾਂ ਦਾ ਕਹਿਣਾ ਇਹ ਸੀਗਾ ਕਿ ਸਰਕਾਰ ਫਾਲਤੂ ਦੇ ਕੰਮ ਕਰ ਰਹੀ ਹੈ, ਜਿਹੜਾ ਸਾਡੇ ਮਿਨੀਮਮ ਵੇਜ ਦੇ ਉੱਤੇ ਕੰਮ ਹੋਣਾ ਚਾਹੀਦਾ, ਸਾਡੇ ਨੌਕਰੀਆਂ ਦੇ ਮਾਮਲੇ ਦੇ ਉੱਤੇ ਕੰਮ ਹੋਣਾ ਚਾਹੀਦਾ, ਉਹ ਸਰਕਾਰ ਕਰ ਨਹੀਂ ਰਹੀ, ਅਤੇ ਫਜ਼ੂਲ ਦੇ ਕੰਮ ਜਿਹੜੇ ਨੇ, ਜਿਹੜੇ ਨਾਗਰਿਕ ਹੈ ਨਹੀਂ ਉਹਨਾਂ ਨੂੰ ਰੂਟੀਨ ਦੇ ਸਕਦੀ, ਪਤਾ ਨਹੀਂ ਕਿਹੜੇ ਨਾਗਰਿਕ ਲਿਆਉਣਾ ਚਾਹੁੰਦੇ ਨੇ ਇਹ। ਸੋ ਇਹ ਸਾਰੀਆਂ ਗੱਲਾਂ ਮਜ਼ਦੂਰ, ਸਧਾਰਨ ਮਜ਼ਦੂਰ ਕਰ ਰਿਹਾ, ਲੇਕਿਨ ਉਹ ਹਲੇ ਵੀ ਇਹ ਨਹੀਂ ਸਮਝ ਪਾ ਰਿਹਾ ਕਿ ਇਹਨਾਂ ਦੋਨਾਂ ਗੱਲਾਂ ਦੇ ਵਿੱਚ ਇੱਕ ਸੰਬੰਧ ਹੈ। ਹਲੇ ਵੀ ਬਹੁਤ ਵੱਡੀ ਮਾਸ ਵਾਸਟ ਮੈਜੋਰਟੀ ਜਿਹੜੀ ਹੈ ਉਹ ਇਸ ਗੱਲ ਦੇ ਵਿੱਚ ਸੰਬੰਧ ਨਹੀਂ ਦੇਖ ਪਾ ਰਹੇ।
ਕੱਲੀ ਕੱਲੀ ਚੀਜ਼ ਨੂੰ ਢਾ ਰਹੀ ਹੈ। ਮੀਡੀਆ ਆਪਣੇ ਆਪ ਵਿਕਾਊ ਨਹੀਂ ਹੋਇਆ, ਮੀਡੀਆ ਦੇ ਵਿੱਚ ਵਿਕਾਊ ਕੀਤਾ ਗਿਆ ਉਸਨੂੰ, ਕੋਰਟਾਂ ਜਿਹੜੀਆਂ ਨੇ ਆਪਣੇ ਆਪ ਅਸਰ ਥੱਲੇ ਨਹੀਂ ਚਲੀਆਂ ਗਈਆਂ, ਉਹਨੂੰ ਬਕਾਇਦਾ ਭੇਜਿਆ ਗਿਆ ਉਸ ਸੜਕ ਤੋਂ। ਮਿਸਟਰ ਟਰੰਪ ਨੂੰ ਤਾਂ ਲਗਾਉਣਾ, ਉਸ ਸੜਕ ਤੋਂ ਮਿਸਟਰ ਟਰੰਪ ਨੂੰ ਤਾਂ ਲਗਾਉਣਾ ਜਿਹੜੀ ਖਾਲੀ ਕਰਾਉਣੀ ਹੈ। ਅਸੀਂ ਤਾਂ ਕਹਿਣਾ ਚਾਹੁੰਦੇ ਹਾਂ ਉਸ ਸੜਕ ਤੋਂ ਭਾਵੇਂ ਟਰੰਪ ਨੇ ਲੰਘਣਾ ਹੋਵੇ ਭਾਵੇਂ ਨਾ ਲੰਘਣਾ ਹੋਵੇ, ਲੇਕਿਨ ਹਿੰਦੁਸਤਾਨ ਜਿਹੜਾ ਹੈਗਾ ਉਹ ਟਰੰਪ ਦੇ ਨਾਲ ਯਾਰੀ ਹੈ, ਹਿੰਦੁਸਤਾਨ ਦੀ ਨਾ ਉਹ ਟਰੰਪ ਦੇ ਨਾਲ ਯਾਰੀ ਆਪਣੇ ਆਪ ਦੇ ਵਿੱਚ ਸੀਏ ਜਿਹੜਾ ਹੈਗਾ ਇਹ ਉਸੇ ਸੰਦਰਭ ਦੀ ਯਾਰੀ ਹੈ। ਇਹ ਦੋਨੋਂ ਹੀ ਰਾਈਟ ਵਿੰਗ ਫੋਰਸਿਸ ਨੇ, ਟਰੰਪ ਆਪਣੇ ਉੱਥੇ ਦਾ ਮੋਦੀ ਹੈ, ਮੋਦੀ ਇੱਥੇ ਦਾ ਟਰੰਪ ਹੈ। ਸੋ ਇਸ ਗੱਲ ਨੂੰ ਦੇਖਦੇ ਹੋਏ ਅਸੀਂ ਸਮਝਦੇ ਹਾਂ ਇਹੀ ਇਹਨਾਂ ਦਾ ਮਾਡਲ ਹੈ ਕਿ ਇੱਕ ਕੰਧ ਕੱਢ ਦਿਓ, ਉਹਦੇ ਪਿੱਛੇ ਲੁਕੋ ਦਿਓ ਸਾਰੀ ਗਰੀਬੀ ਤਾਂ ਕਿ ਗਰੀਬੀ ਨਜ਼ਰ ਨਾ ਆਏ। ਤੇ ਇਹ ਕੱਲਾ ਇਹੀ ਨਹੀਂ ਹੈ, ਗਰੀਬੀ ਲੁਕਾਉਣਗੇ ਇਹ, ਇਹ ਇਸ ਤੋਂ ਅੱਗੇ ਜਾਣਗੇ, ਇਹ ਗਰੀਬਾਂ ਨੂੰ ਖਤਮ ਕਰਨ ਤੱਕ ਜਾਣਗੇ। ਜੋ ਸੀਏ ਤੇ ਐਨਆਰਸੀ ਰਾਹੀਂ ਕਰ ਰਹੇ, ਮੈਂ ਉਹਨਾਂ ਗਰੀਬਾਂ ਨੂੰ ਸੁਨੇਹਾ ਦੇਣਾ ਚਾਹੁੰਦਾ, ਕੱਲਾ ਕੰਧ ਕੱਢ ਕੇ ਨਹੀਂ ਸਰਨਾ, ਇਹ ਕੰਧ ਇਹ ਤੁਹਾਨੂੰ ਗੁਹਾਟੋਜ਼ ਦਾ ਇੱਕ ਸ਼ੁਰੂਆਤ ਹੈ ਜਿਹਦੇ ਵਿੱਚ ਮਜ਼ਦੂਰਾਂ ਨੂੰ ਉਹਨਾਂ ਗੁਹਾਟੋਜ਼ ਦੇ ਅੰਦਰ ਰੱਖਿਆ ਜਾਏਗਾ, ਉਹ ਗਰੀਬ ਲੋਕ ਹੋਣਗੇ ਜਿਹਨਾਂ ਨੂੰ ਡਾਊਟਫੁਲ ਵੋਟਰ ਬਣਾ ਦਿੱਤਾ ਗਿਆ, ਔਰ ਉਸ ਤੋਂ ਬਾਅਦ ਉਹਨੂੰ ਮਰਨ ਵਾਸਤੇ ਛੱਡ ਦਿੱਤਾ ਜਾਏਗਾ। ਇਹ ਹਾਲਤ ਫਟਾਫਟ ਮੈਨੂੰ ਸਵਾਲ ਦਾ ਜਵਾਬ ਦੇ ਦਿਓ, ਇਹਨਾਂ ਦਾ ਕੋਈ ਅਗਵਾਈ ਕਰਨ ਵਾਲਾ ਜਾਂ ਕੋਈ ਵਾਰਤਾਕਾਰਾਂ ਦੇ ਨਾਲ ਬੈਠਣ ਵਾਲੇ ਕੋਈ ਪੰਜ ਛੇ ਨੁਮਾਇੰਦੇ ਕੋਈ ਇਹੋ ਜਿਹਾ ਬੰਦਾ ਹੈ ਜਿਹੜਾ ਇਹਨਾਂ ਨਾਲ ਗੱਲਬਾਤ ਕਰ ਸਕੇ? ਕਿਉਂਕਿ ਸਾਰੇ ਲੋਕ ਸਾਂਝੇ ਤੌਰ ਤੇ ਗੱਲ ਕਰਦੇ ਪਏ ਆ, ਉਹ ਕਹਿੰਦੇ ਸਾਰੇ ਹੀ ਸ਼ਾਹੀਨ ਬਾਗ ਦੇ ਵਿੱਚ ਜਿਹੜੇ ਬੈਠੇ ਉਹ ਆਪਣੇ ਆਪ ਵਿੱਚ ਆਗੂ ਹੈਗੇ ਆ, ਇਸ ਤਰ੍ਹਾਂ ਗੱਲਬਾਤ ਕਿਵੇਂ ਹੋਊਗੀ? ਇੱਕ ਤਾਂ ਜਿਹੜੀ ਪਹਿਲੇ ਆਪਾਂ ਗੱਲ ਕਰ ਰਹੇ ਸੀ ਚਾਰੇ ਸਤੰਭਾਂ ਦੀ, ਕਮਲਜੀਤ ਨੇ ਕਿਹਾ ਕਿ ਖਤਮ ਕੀਤੇ ਜਾ ਰਹੇ ਨੇ, ਮੈਂ ਉਹਦਾ ਇੱਕ ਐਗਜ਼ਾਮਪਲ ਤੁਹਾਡੇ ਸਾਹਮਣੇ ਰੱਖਣਾ ਚਾਹਨਾ। ਦਿੱਲੀ ਹਾਈਕੋਰਟ ਦੇ ਸੀਨੀਅਰ ਜੱਜ ਨੇ ਮੁਰਲੀਧਰਨ, ਸਰਕਾਰ ਨੇ ਉਹਨਾਂ ਦੇ ਟ੍ਰਾਂਸਫਰ ਦਾ ਪ੍ਰਪੋਜ਼ਲ ਦਿੱਤਾ, ਸੁਪਰੀਮ ਕੋਰਟ ਨੇ ਪ੍ਰਪੋਜ਼ਲ ਦਿੱਤਾ ਕਿ ਉਹਨਾਂ ਨੂੰ ਪੰਜਾਬ ਹਰਿਆਣਾ ਹਾਈਕੋਰਟ ਭੇਜਿਆ ਜਾਵੇ। ਕਿਹੜੇ ਜੱਜ ਨੇ? ਜਿਨ੍ਹਾਂ ਨੇ ਸੱਜਣ ਸਿੰਘ ਨੂੰ ਸਜ਼ਾ ਦਿੱਤੀ ਸੀ, ਜਿਨ੍ਹਾਂ ਨੇ ਭੀਮਾ ਕੋਰੇਗਾਂ ਵਾਲੇ ਕੇਸ ਦੇ ਵਿੱਚ ਜਿਹਨਾਂ ਨੂੰ ਅਰੈਸਟ ਕਰਨ ਲੱਗੇ ਸੀ ਗੌਤਮ ਨੌਲਖਵਾ, ਇਹਨਾਂ ਨੂੰ ਉਦੋਂ ਜੱਜਮੈਂਟ ਦਿੱਤਾ ਸੀ, ਉਹਨਾਂ ਵਾਸਤੇ ਬਹੁਤ ਪਰੇਸ਼ਾਨੀ ਪੈਦਾ ਕਰ ਰਹੇ ਸੀ। ਇਸ ਕਰਕੇ ਉਹਨਾਂ ਨੂੰ ਬਾਰ ਬਾਰ ਕੋਸ਼ਿਸ਼ ਕਰਕੇ ਇੱਥੇ ਭੇਜਣ ਦੀ ਗੱਲ ਹੋਈ, ਅਤੇ ਦਿੱਲੀ ਹਾਈਕੋਰਟ ਨੇ ਬਾਹਰ ਐਸੋਸੀਏਸ਼ਨ ਨੇ ਕੱਲ੍ਹ ਦੀ ਸਟ੍ਰਾਈਕ ਦੀ ਕਾਲ ਦਿੱਤੀ ਹੈ। ਇਹ ਜੱਜ ਜਿਹਨੂੰ ਬਾਹਰ ਚਾਹੁੰਦੀ ਹੈ ਦਿੱਲੀ ਤੋਂ ਬਾਹਰ ਕਰ ਦਿੱਤਾ ਜਾਵੇ, ਇਹ ਕਿੰਨਾ ਵੱਡਾ ਪ੍ਰਯਾਸ ਇਸ ਤਰ੍ਹਾਂ ਹੋ ਰਿਹਾ, ਇੱਕ ਗੱਲ। ਦੂਜੀ, ਤੁਸੀਂ ਕਿਹਾ ਇਹਨਾਂ ਦੀ ਲੀਡਰਸ਼ਿਪ, ਸ਼ਾਹੀਨ ਬਾਗ ਨੇ ਦੋ ਤਿੰਨ ਚੀਜ਼ਾਂ ਬਹੁਤ ਮਹੱਤਵਪੂਰਨ ਕੀਤੀਆਂ ਨੇ, ਅਹਿੰਸਕ ਤਰੀਕੇ ਨਾਲ ਪੀਸਫੁਲੀ ਕਿੰਨਾ ਲੰਬਾ ਅਤੇ ਕਿੰਨਾ ਬਿਹਤਰ ਅੰਦੋਲਨ ਹੋ ਸਕਦਾ ਹੈ ਇਹ ਸਾਬਿਤ ਕੀਤਾ ਹੈ। ਸੰਵਿਧਾਨ, ਤਿਰੰਗਾ, ਇਸ ਦੇਸ਼ ਦਾ ਦੇ ਜਿਹੜੇ ਵਿਚਾਰ ਹੈ ਸਾਂਝੇਪਣ ਦਾ ਉਹਨੂੰ ਸਥਾਪਿਤ ਕੀਤਾ ਹੈ, ਅਤੇ ਐਡਾ ਵੱਡਾ ਅੰਦੋਲਨ ਲੋਕਾਂ ਦੇ ਸਮੂਹਿਕ ਨੇਤਰਤਵ ਨਾਲ ਹੀ ਖੜਾ ਹੋ ਸਕਦਾ ਹੈ, ਉਹ ਉਹਨਾਂ ਨੇ ਸਾਬਿਤ ਕਰਕੇ ਦਿਖਾਇਆ। ਜਿੰਨੇ ਲੋਕ ਉੱਥੇ ਗੱਲ ਕਰ ਰਹੇ ਨੇ ਇਹ ਫੈਸਲਾ ਉਹੀ ਕਰਨਗੇ ਕਿ ਕੌਣ ਲੋਕ ਗੱਲ ਕਰੇਗਾ, ਜੋ ਕਹਿੰਦੇ ਨੇ ਸਾਰਿਆਂ ਦੇ ਵਿੱਚ ਗੱਲ ਕਰਨੀ ਹੈ, ਅਤੇ ਸਰਕਾਰ ਨੂੰ ਜਾਂ ਮੀਡੀਆ ਜਿਹੜੇ ਇੰਟਰਲੋਕੂਟਰ ਨੇ ਸਾਰਿਆਂ ਨਾਲ ਗੱਲ ਕਰਨੀ ਚਾਹੀਦੀ। ਇੱਕ ਗੱਲ ਮੈਂ ਐਡ ਕਰਨਾ ਚਾਹ ਰਿਹਾ ਕਿ ਇਸ ਗੱਲ ਨੂੰ ਵੀ ਸਿੰਬੋਲਿਕਲੀ ਸਮਝੋ, ਖਤਰਾ ਕਿੰਨਾ, ਕਿਉਂ ਨਹੀਂ ਕੋਈ ਸਾਹਮਣੇ ਆ ਕੇ ਗੱਲ ਕਰਨਾ ਚਾਹ ਰਿਹਾ ਉਹਨਾਂ ਦੇ ਵਿੱਚੋਂ, ਕਿਉਂਕਿ ਇਹ ਸਰਕਾਰ ਜਿਹੜੀ ਹੈ ਇਹ ਮੌਬ ਲਿੰਚਿੰਗਾਂ ਨੂੰ ਹਵਾ ਦੇਣ ਵਾਲੀ ਸਰਕਾਰ ਹੈ, ਉਹ ਟਾਰਗੇਟ ਬਣ ਜਾਏਗਾ ਜਿਹੜਾ ਵਿਅਕਤੀ ਸਾਹਮਣੇ ਆ ਕੇ ਗੱਲ ਕਰੇਗਾ, ਇਹ ਖਤਰਾ ਹੈਗਾ। ਮੈਂ ਕਲੋਜ਼ਿੰਗ ਕਮੈਂਟ ਤੁਹਾਨੂੰ ਲੈਂਡ ਡਾਟ ਕਰਕੇ ਫਟਾਫਟ ਦੇ ਦਿਓ ਮੈਨੂੰ। ਇਹ ਉਹੀ ਵਾਰਤਾਕਾਰ ਨੇ, ਇਹ ਉਹੀ ਸੁਪਰੀਮ ਕੋਰਟ ਵੱਲੋਂ ਭੇਜੇ ਵਾਰਤਾਕਾਰ ਜਿਹੜੇ ਸੁਪਰੀਮ ਕੋਰਟ ਦੇ ਜੱਜ ਮੀਡੀਆ ਦੇ ਸਾਹਮਣੇ ਆਪਣਾ ਦੁੱਖੜਾ ਸੁਣਾਉਣ ਲਈ ਆਏ ਸੀ, ਉਹੀ ਹੁਣ ਕਹਿ ਰਿਹਾ ਮੀਡੀਆ ਬਾਹਰ ਚਲਾ ਜਾਵੇ, ਇਹਨੂੰ ਕਿਸ ਤਰੀਕੇ ਨਾਲ ਦੇਖਦੇ? ਦੇਖੋ ਮੈਂ ਇਸ ਨੂੰ ਹੋਰ ਤਰ੍ਹਾਂ ਲੈਣਾ, ਮੈਂ ਇਸ ਗੱਲ ਦੇ ਉੱਤੇ ਮੀਡੀਆ ਦੇ ਬਾਹਰ ਜਾਣ ਦੇ ਉੱਤੇ ਉਹ ਸਿਚੁਏਸ਼ਨ ਦੇ ਹੁੰਦਾ ਹੈ। ਮੈਂ ਆਪ ਸਰਕਾਰੀ ਅਧਿਕਾਰੀ ਰਿਹਾ, ਕਈ ਵਾਰੀ ਅਸੀਂ ਮੀਟਿੰਗ 'ਚ ਆਉਂਦੇ ਹਾਂ ਵੀ ਜਿਹੜੀ ਕਈ ਵਾਰੀ ਗਰਮਾ ਗਰਮੀ ਹੋ ਜਾਂਦੀ ਹੈ, ਕਈ ਵਾਰੀ ਜਿਹੜੀ ਦੂਜੀ 'ਚ ਉਹ ਗਰਮ ਬੋਲ ਜਾਂਦੀ ਹੈ। ਨਹੀਂ ਇਹ ਜਦ ਤੁਸੀਂ ਜਿਹੜੀਆਂ ਪਾਰਲੇਨਸ ਆਪਾਂ ਕਹਿੰਦੇ ਹਾਂ ਐਟ ਹੀ ਬੈਕਗਰਾਊਂਡ, ਇਹ ਇੱਕ ਕਿਸਮ ਦਾ ਉਹੀ ਜਿਹਾ ਪਾਰਲੇਨਸ ਕਹੀਏ, ਸਹੀ ਕਹਿ ਰਹੇ ਵਾਰਤਾਕਾਰ ਸਹੀ ਕਰੇ? ਨਹੀਂ ਇਹ ਮੈਂ ਸਹੀ ਨਾ ਸਹੀ ਨਹੀਂ ਕਹਿੰਦਾ, ਮੈਂ ਇਹ ਕਹਿੰਦਾ ਵੀ ਹੋ ਸਕਦਾ ਉਹ ਤਾਂ ਉਹਨਾਂ ਦੀ ਸੋਚ ਹੈ ਨਾ, ਪਰ ਮੈਨੂੰ ਐਜ਼ ਏ ਐਡਮਿਨਿਸਟ੍ਰੇਟਰ ਇਹ ਪਤਾ ਹੈ ਕਿ ਕੱਚੀ ਖਿਚੜੀ ਨੂੰ ਲੋਕਾਂ ਦੇ ਵਿੱਚ ਨਹੀਂ ਦਿਖਾਈਦਾ ਹੁੰਦਾ, ਉਹਨੂੰ ਪਕਾ ਕੇ ਹੀ ਦਿਖਾਈਦਾ ਹੁੰਦਾ ਵੀ ਆਹ ਗੱਲ ਹੈ, ਅਤੇ ਉਹਦੇ ਵਿੱਚ ਦੋਨਾਂ ਧਿਰਾਂ ਨੂੰ ਕਈ ਵਾਰ ਨੁਕਸਾਨ। ਮੀਡੀਆ ਨੂੰ ਵੀ ਸੰਜਮ ਵਰਤਣਾ ਚਾਹੀਦਾ? ਮੈਂ ਤਾਂ ਕਹਿਣਾ ਮੀਡੀਆ ਨੂੰ ਵੀ ਸੰਜਮ ਵਰਤਣਾ ਚਾਹੀਦਾ ਫਿਰ? ਹਾਂ ਮੈਂ ਤਾਂ ਕਹਿਣਾ, ਕਿਉਂ ਕਹਿਣਾ, ਉਹ ਤਾਂ ਖੈਰ ਉਹ ਸ਼ਾਹੀਨ ਬਾਗ ਵਾਲੀ ਕਹਿੰਦੇ ਉਹਨਾਂ ਦਾ ਚੋਇਸ ਹੈ ਵੀ ਮੀਡੀਆ ਵਿੱਚ ਹੋਵੇ। ਮੈਂ ਤਾਂ ਕਹਿੰਦਾ ਕਿ ਜਿਹੜੇ ਹਬੀਬ ਉਰਦਾ ਜੀ ਨੇ ਉਹਨਾਂ ਨੇ ਮੀਲ ਪੱਥਰ ਵਾਲੇ ਫੈਸਲੇ ਕਰੇ ਹੋਏ ਨੇ, ਉਹ ਕਿਤੇ ਝੁਕੇ ਨਹੀਂ ਹੈਗੇ, ਠੀਕ ਹੈ। ਸੰਜੇ ਹੈਗੜੇ ਜੀ ਦਾ ਗੱਲ ਦੱਸਦੀ, ਅਤੇ ਜੋ ਦੋ ਮੈਂਬਰ ਕਿਤੇ ਤੀਜੀ ਟੀਮ 'ਚ ਵੀ ਮੈਨੂੰ ਕੋਈ ਐਂ ਨਹੀਂ ਲੱਗਦਾ ਉਹਨਾਂ ਦਾ, ਉਹ ਬੰਦੇ ਉਹ ਨੇ ਮੈਨੂੰ ਲੱਗਦਾ ਜਿਹੜੇ ਦੇਸ਼ ਦੀ ਡੈਮੋਕ੍ਰੇਸੀ ਨੂੰ ਬਚਾਉਣ ਵਾਲੇ ਪਾਸੇ ਨੂੰ ਜ਼ਿਆਦਾ ਨੇ, ਅਤੇ ਉਹਨੂੰ ਤੋੜਨ ਵਾਲੇ ਪਾਸੇ ਇਹਨਾਂ ਵਾਰਤਾਕਾਰਾਂ 'ਤੇ ਭਰੋਸਾ ਰੱਖਣਾ ਚਾਹੀਦਾ ਉਹਨਾਂ ਵੱਲੋਂ? ਭਰੋਸੇ ਦੀ ਗੱਲ ਨਹੀਂ, ਉਹ ਤਾਂ ਗੱਲ ਕਰਨ ਆਏ ਨੇ, ਠੀਕ ਹੈ, ਮਧਿਅਸਥ ਜਿਹੜੇ ਰਾਤੇ ਦੇ ਵਿਛੋੜੇ ਜਿਹੜੇ ਰਾਤੇ ਉਹ ਗੱਲ ਕਰਨਗੇ, ਉਹ ਜਾ ਕੇ ਦੱਸ ਦੇਣਗੇ ਕਿ ਆ ਗੱਲ ਹੋਈ। ਠੀਕ ਹੈ, ਬਹੁਤ ਧੰਨਵਾਦ ਡਾਟਾ ਕਰ ਤੁਹਾਡਾ, ਰਜੀਵ ਗੁਦਾਰਾ ਤੁਹਾਡਾ ਬਹੁਤ ਧੰਨਵਾਦ, ਕਮਲਜੀਤ ਸਿੰਘ ਤੁਹਾਡਾ ਬਹੁਤ ਧੰਨਵਾਦ, ਭਾਰਤੀ ਜਨਤਾ ਪਾਰਟੀ ਦੇ ਬੁਲਾਰੇ ਆਏ ਨਹੀਂ ਹਰਜੀਤ ਸਿੰਘ ਭੁੱਲਰ, ਉਹਨਾਂ ਦਾ ਵੀ ਧੰਨਵਾਦ, ਪਰ ਅਸੀਂ ਤਾਂ ਚਾਹੁੰਦੇ ਹਾਂ ਸੰਵਾਦ ਹੋਵੇ, ਜੇ ਸੰਵਾਦ ਹੋਵੇਗਾ ਤਾਂ ਹੀ ਗੱਲਬਾਤ ਹੋਵੇਗੀ। 67 ਦਿਨ ਬਾਅਦ ਜੇ ਸੰਵਾਦ ਹੋਇਆ ਉਹ ਸੰਵਾਦ ਦੇ ਵਿਚਾਲੇ ਉਹ ਤੇਰਾ ਨਹੀਂ ਜਿਨ੍ਹਾਂ ਨੇ ਸੰਵਾਦ ਰਚਾਉਣਾ ਸੀ।
ਕੀ ਸਬਕ ਦੇਵੇਗਾ ਇਹ ਸਾਰਾ ਕੁਝ ਸਮਝਣਾ ਪਵੇਗਾ। ਪਰ ਅੱਜ ਸਵਾਲ ਇਹ ਹੈਗਾ ਜੇ ਸੀ ਏ ਤੇ ਐਨ ਆਰ ਸੀ ਤੇ ਐਨ ਪੀ ਆਰ ਤੇ ਸਵਾਲ ਹੈਗੇ ਆ, ਉਹਨਾਂ ਸਵਾਲਾਂ ਦਾ ਜਵਾਬ ਸ਼ਾਹੀਨ ਬਾਗ ਦੇ ਜਿਹੜੇ ਮੁਜ਼ਾਹਰਾਕਾਰੀ ਉੱਥੇ ਬੈਠੇ ਆ ਉਹ ਸੰਵਿਧਾਨ ਨੂੰ ਰੱਟਾ ਮਾਰੀ ਬੈਠੇ ਆ, ਉਹਨਾਂ ਸਵਾਲਾਂ ਦੇ ਜਵਾਬ ਤੁਹਾਨੂੰ ਸਾਨੂੰ ਦੇਣੇ ਪੈਣਗੇ। ਅਤੇ ਮੀਡੀਆ ਵਾਲੇ ਜਿਹੜੇ ਮੇਰੇ ਸਾਥੀ ਹੈਗੇ ਆ ਉਹ ਵੀ ਘੱਟੋ ਘੱਟ ਪੜ੍ਹ ਕੇ ਜਾਇਆ ਕਰੋ, ਉਹਨਾਂ ਦੇ ਸਵਾਲ ਬੜੇ ਮਹੱਤਵਪੂਰਨ ਆ, ਉਹਨਾਂ ਮਹੱਤਵਪੂਰਨ ਸਵਾਲਾਂ ਦੇ ਜਵਾਬ ਜੇ ਤੁਹਾਡੇ ਕੋਲ ਨਹੀਂ ਹੋਣਗੇ ਜਾਂ ਤੁਸੀਂ ਦੇਣਾ ਨਹੀਂ ਚਾਹੁੰਦੇ ਤੁਹਾਨੂੰ ਵੀ ਸੋਚਣਾ ਪਵੇਗਾ। ਲੋਕਤੰਤਰ ਦੇ ਚਾਰ ਥੰਮਾਂ ਦੇ ਵਿੱਚ ਜੇ ਮਜ਼ਬੂਤ ਥੰਮ ਨਹੀਂ ਹੈਗੇ ਤਾਂ ਕਮਜ਼ੋਰੀ ਤੁਹਾਡੇ 'ਚ ਵੀ ਹੈਗੀ ਹੈ। ਬਹੁਤ ਧੰਨਵਾਦ।